نحمده ونصلي ونسلم على رسوله الكريم أما بعد فأعوذ بالله من الشيطان الرجيم بسم الله الرحمن الرحيم गुरु ग्रंथ साहब जी की पावन पवित्र गोद के विच सजी ते नवाजी साध संगत जी आप जी नू साईं मियां मीर बाला पीर रहमतुल्लाह ताला अलैह दी कुल दे वारिस दा सलाम कबूल होवे सत श्री अकाल साध संगत जी मैं गुरु अर्जन देव जी महाराज दे शहर विचों साईं मियां मीर बाला पीर रहमतुल्लाह ताला अलैह दी नगरी दे विचों संतां दे दर्शन पावन कीते हाजिर होया आप जी वास्ते प्यार दे मुहब्बत दे तोहफे लै के हिजर तेरा जे पानी मंगे हिजर तेरा जे पानी मंगे खूह नैना दे मैं गेड़ा हिजर तेरा जे पानी मंगे खूह नैना दे मैं गेड़ा जी कर दे अज तेरे सामने बिठा के ते दर्द पुराने छेड़ा साथ से जी जिस वक्त आया बाबा जी ने मैं देखा छोटी जी उम्र आप जी की देख के दिल खुश होया कि जिहड़ा बेड़ा इन्होंने उठाया इतना अजीम कंपलैक्स है और उसका जो भी तरीकाकार है उसको पहले नालों भी खुदा साहब ने दसा कि आप जी ने बताया है हाले तो आप जी की बड़ी उम्र पी अल्लाह करे कि आप जी की उम्र 100 साल तो भी उत्ते हो गए ताकि पंथ वास्ते सही मैंने कुछ काम कर काम की बहुत लोड़ है हाले समझ लो कि हाले तुम पहला कदम ही तुरे हुए हो हूँ इलम तो अमन का दौर है अल्लाह करे कि पंथ इलम च भी जिम्मे दूजिया मामल अगे उस इलम च भी अगे हो गए मैं इतिहास के कुछ पन्ने आप जी के साझे करागा सब तो पहले साईं जी ने जिस तरह फरमाया श्री हरिमंदर साहब के नींह पत्थर का मैं वह वाकया बयान करना जे समझ वाले ने बुद्धिमान ने वाकये के पस मंजर से सारे मामले में समझ जा बाकी दिन भी वह वाक्य बड़ा दिलचस्प है चौथे पातशाह साहब श्री गुरु रामदास जी महाराज ने शेर शाह सूरी रोड के उत्ते लाहौर के मत्थे उत्ते तकरीबन 12-12.5 मुरब्बे जमीन खरीद की थी ते आप जी ने अनाउंस किया कि मैं रामदासपुर बना रहा जे खासकर तालुक रखते हैं इन्होंने गलों को जानते हैं कि मैं रामदासपुर बना रहा जेड़ा एक धार्मिक सिटी होगी बस भी शहर होएगा उसके बिल्कुल सेंटर के मैं हरी का मंदिर बनावांगा जिहड़ा शहर की सब तो उची इमारत होएगा खैर आप जी ने गोदवाल साहब तो आके उठे डेरा ला दिया रामदासपुर आप जी ने अपनी निगरानी इस ऊपर उठवाया जरा श्री हरिमंदर साहब वाला सरोवर कुछ इर्द गिर्द दियां सरावां भी आप जी ने तामीर कराइया कम चल रहा सी जोरां शोरां नाल कि अचानक अकबर बादशाह ने एक आर्डिनेंस जारी किया कि अज दे बाद हिंदुस्तान दे विच कोई नवी मस्जिद मंदिर या इबादत खाना नहीं बनेगा
और दीने इलाही अनाउंस कर दिता प्लानिंग ये की कि हुण जितनियां मस्जिदां ते मंदिर हैगे ने उन्हां नूं अकबर खाने दे विच कन्वर्ट कर दिता जाएगा। अकबर खाने दा उहने नक्शा खाका जो भी सी वह भी उसने आयने अकबरी नामी एक किताब जिहड़ी उसने नौ रत्नां दे विचों दो रतन सन दो सके भाई सन एक दा नाम अव्वल फजल सी दूसरे दा नाम फैजी सी जिन्हां ने यह सारा बखेड़ा खड़ा किया। बादशाह नूं यह मत दिती कि तू इस तरह कर एक दीन बना उस दीन को अनाउंस कर हिंदू मुस्लिम और बुद्ध और जो भी इतने हिंदुस्तान के मुकामी मजहब ने उन्होंने सारे दीने इलाही मनन ते मजबूर करते उन्होंने दीने इलाही का प्रचार कर। अकबर खाने का उन्हें दसिया कि अकबर खाने के एक शफाखाना होगा जिथे फ्री इलाज मुआलजा होगा उस तो अलावा मोहताज खाना होगा जिथे मोहताजा की देखभाल की जाएगी सराय होगी लंघते टपते आने जाने वाले मेहमान उत्थे रहेंगे फ्री लंगर खाना होगा गरीब गुरबा चंगी करते तिने टाइम उतो मुफ्त रोटी खाया करेंगे मदरसे होंगे जो अकबरी तालीमात के मुताबिक बालों को पढ़ाएंगे नाल सारी तालीमात विच आ जाएंगियां उन्हें एक पैकेज ऐसा जरा बड़ा दिलकशी अनाउंस कर दिता। साहब श्री गुरु रामदास जी उन्होंने उस आर्डिनेंस के सारे अवाकब के नजर की थी नजर करके रामदास जी का काम रोक दिता। आप जी अपने इन्नी क दिल बर्दाश्त हो कि सारा प्रोजेक्ट जरा आप जी एक खाब सी आप जी का जो आप जी ने छड़ना पाया आप जी अपने उस गुजरे के बंद कर लिया तकरीबन सात दिन उस गुजरे का दरवाजा नहीं खोलिया और किसी के वास्ते भी नहीं खोलिया ना बाबा बुढ़ा जी को इजाजत दी कि वह अंदर आ संगत सुभा आप जी का तख्त खाली पिया रहता सारा दिन बैठी तख्त को देखती रहती शाम अरदास करते घर में चले जाते। मैं इसे एक चीज दस देवा कि चौथे पातशाह पहले गुरु सिंह जिन्होंने तख्त का इस्तेमाल शुरू किया और पालकी की सवारी जिन्हें शुरू की थी इस तो पहले तिने गुरु जिहड़े सन वो तख्त या पालकी नहीं सन इस्तेमाल करते। सत्तवें दिन आप जी ने दरवाजा खोलिया बाबा बुढ़ा जी को बुलाया उन्होंने कहा संगत को इतला करो आज दरबार लगेगा गुरु जी दर्शन देंगे और तुसी अर्जन नूं पेश करो। गुरु अर्जन देव जी महाराज उस समय दौर तो वापस आ गए सन एक लंबा समा कट के तकरीबन जरा तीन सवा तीन साढ़े तीन साल का सी कट के आप जी वापस आ गए सन। खैर आप जी दरबार च आए बैठे थोड़ी देर बाद बाबा बुढ़ा जी गुरु अर्जन देव जी महाराज में लैके दरबार च आए आप जी ने जैसे ही उन्होंने देखा तो उठ खड़े हुए ये पहली दफा होया कि गुरु महाराज किसी के लिए सत्कार वास्ते उठे बता गुरु कदे किसी की नहीं उठता चाहे बादशाह आए फकीर आवे अमीर आवे गरीब आवे अपना आवे पराया आवे गुरु जी सब तो बुला देने वो नहीं उठते। लेकिन उस दिन ना सिर्फ उठे अगर चले चल के जाके गुरु अर्जन देव जी महाराज जो उस लम्हे तक गुरु नहीं सन उन्होंने हाथ पकड़ के लिया के तख्त उत्ते बिठा दिता बाबा बुढ़ा जी ने कहा गुरु तिलक करो। बाबा बुढ़ा जी ने आपके हुक्म के मुताबिक जो रस्मां सन अदा कीतियां आप जी ने एक थाल लिया हर मालिक का एक एक सिक्का रखिया पता नहीं दबी तो शुरू करके जिहड़ी भी मालिक का उस वक्त सिक्का होगा वह रखिया सोना चांदी उसकी गली रखी बस कहते हैं कि कुछ अनाज भी जड़े सन वो थोड़े थोड़े उन्होंने रखे। अज रात एक मिनिस्ट्री के इतने प्रोफेसर ने उन्होंने गल हो रही थी जिस होटल में ठहरिया उन्होंने कहा कि एक नारियल भी है उसके
ਪਰ ਜੋ ਵੀ ਚੀਜ਼ਾਂ ਸਨ ਆਪਣੇ ਉਸ ਥਾਂ ਵਿੱਚ ਰੱਖ ਕੇ ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਾਜ਼ਾਬਤਾ ਤਰੀਕੇ ਨਾਲ ਗੁਰੂ ਦਕਸ਼ਣਾ ਪੇਸ਼ ਕੀਤੀ, ਨਜ਼ਰ ਪੇਸ਼ ਕੀਤੀ। ਗੁਰੂ ਜੀ ਨੇ ਇਹਦੇ ਉੱਤੇ ਹੱਥ ਰੱਖ ਕੇ ਜਿਸ ਤਰ੍ਹਾਂ ਗੁਰੂ ਦੇ ਕਬੂਲ ਕਰਨ ਦਾ ਤਰੀਕਾ, ਬਸ ਹੱਥ ਲਗਾ ਦਿੱਤਾ ਇਹਨੇ ਕਿ ਜੋ ਕਿ ਪੜ੍ਹ ਲਿਆ, ਹੱਥ ਲਗਾ ਦਿੱਤਾ ਕਬੂਲ ਹੋ ਗਿਆ। ਆਪ ਜੀ ਆਪਣੇ ਹੁਜਰੇ 'ਚ ਵਾਪਸ ਆ ਗਏ, ਰਾਤ ਉੱਥੇ ਕਿਆਮ ਕੀਤਾ, ਦੂਸਰੇ ਦਿਨ ਵਾਪਸ ਗੋਇੰਦਵਾਲ ਸਾਹਿਬ ਆ ਗਏ। ਗੋਇੰਦਵਾਲ ਸਾਹਿਬ ਆ ਕੇ ਤੇ ਸੰਗਤ ਨੂੰ ਦੱਸਿਆ ਕਿ ਇਹ ਮਸਲਾ ਕੰਮ ਹੈ, ਇਸ ਬਿਨਾਂ ਤੇ ਮੈਂ ਰੋਕ ਆਇਆ। ਜਿਸ ਵਕਤ ਉੱਥੋਂ ਚੱਲਣ ਲੱਗੇ ਤੇ ਉਸ ਵਕਤ ਵੀ ਸੰਗਤ ਨੇ ਪੁੱਛਿਆ ਕਿ ਹਜ਼ੂਰ ਉਹ ਹਰੀ ਮੰਦਰ ਦੇ ਬਾਰੇ 'ਚ ਆਪ ਜੀ ਨੇ ਕੁਛ ਨਹੀਂ ਦੱਸਿਆ, ਬਾਕੀ ਤਾਂ ਸਾਰਾ ਕਰ ਲਿਆ, ਹਰੀ ਮੰਦਰ ਦਾ ਕੋਈ ਨਿਸ਼ਾਨ, ਕੋਈ ਲੀਕ, ਕੋਈ। ਆਪ ਜੀ ਨੇ ਕਿਹਾ ਕਿ ਨਹੀਂ, ਹਾਲੇ ਸਮੇਂ ਨਹੀਂ ਆਇਆ, ਸਮੇਂ ਆਉਣ 'ਤੇ ਆਪਣੇ ਵਕਤ ਦਾ ਮਹਾਨ ਇਨਸਾਨ ਜਿਹੜਾ ਬਲਵਾਨ ਇਨਸਾਨ ਹੋਏਗਾ ਉਹ ਇਸ ਨੀਂਹ ਪੱਥਰ ਰੱਖ ਲਏਗਾ। ਦਾਰ ਇੱਕ ਉਸ ਵਕਤ ਦੇ ਜਿਹੜੇ ਸਿਆਸੀ ਹਾਲਾਤ ਸਨ, ਬਾਦਸ਼ਾਹ ਜਿਹੜਾ ਆਮਰੇ ਖੋਲੇਗਾ ਸੀ, ਉਹਨੇ ਆਰਡੀਨੈਂਸ ਕਰਤਾ ਗਿਆ ਇਹਦੇ ਬਾਅਦ ਬਣੇਗਾ ਕੋਈ ਮਸਜਿਦ ਮੰਦਰ ਇਬਾਦਤ ਖਾਨਾ ਨਹੀਂ, ਅਤੇ ਜਿਹੜਾ ਬਣਾਇਆ ਉਹ ਆਪਣੇ ਸਮੇਂ ਦਾ ਮਹਾਨ ਹੋਏਗਾ, ਬਲਵਾਨ ਕਿਉਂ ਨਹੀਂ ਹੋਏਗਾ। ਇਹ ਕਹਿ ਕੇ ਆਪ ਚਲੇ ਗਏ, ਕਹਿੰਦੇ ਸਮੇਂ ਨਹੀਂ ਆਇਆ, ਸਮੇਂ ਆਉਣ 'ਤੇ ਆਪਣੇ ਵਕਤ ਦਾ ਮਹਾਨ ਇਨਸਾਨ ਇਸਦਾ ਸੰਗਤ ਨੂੰ ਯਾਦ ਰੱਖੇਗਾ। ਵਾਪਸ ਗੋਇੰਦਵਾਲ ਸਾਹਿਬ ਆਏ, ਉੱਥੇ ਸੰਗਤ ਨੂੰ ਆਪਣੇ ਫੈਸਲੇ ਦਾ ਦੱਸਿਆ ਗਿਆ, ਸਰ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਗੱਦੀ ਅਦਾ ਕਰਨ ਦੀ ਬਾਜ਼ਾਬਤਾ ਤਰੀਕੇ ਨਾਲ। ਆਪ ਜੀ ਦਾ ਵੱਡਾ ਸਾਹਿਬਜ਼ਾਦਾ ਉਸ ਸਮੇਂ ਸ਼ਿਕਾਰ ਉੱਤੇ ਗਏ, ਸੋ ਸ਼ਿਕਾਰ ਦੇ ਸ਼ੌਕੀਨ ਸਨ, ਉਹਨਾਂ ਨੇ ਜ਼ਿੰਦਗੀ ਜ਼ਿਆਦਾ ਸ਼ਿਕਾਰ ਉੱਤੇ ਗੁਜ਼ਾਰੀ ਆਪਣੇ ਦੋਸਤਾਂ ਦੇ ਨਾਲ। ਉਹ ਜਿਸਲੇ ਵਾਪਸ ਆਏ, ਉਹਨਾਂ ਨੂੰ ਪਤਾ ਚੱਲਿਆ ਕਿ ਗੁਰੂ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਗੱਦੀ ਦੇ ਦਿੱਤੀ ਹੈ। ਉਹ ਸਿੱਧਾ ਉੱਥੇ ਆਇਆ ਸੰਗਤ ਜੀ, ਜਿੱਥੇ ਉਸ ਸਮੇਂ ਗੁਰੂ ਜੀ ਬੈਠੇ ਹੋਏ ਸਨ, ਚੌਥੇ ਗੁਰੂ ਰਾਮਦਾਸ ਜੀ। ਉਹਨੇ ਦੂਰੋਂ ਹੀ ਚਲਾਉਂਦਿਆਂ ਕਿਹਾ, ਬਾਬੂ ਮੈਂ ਸੁਣਿਆ ਕਿ ਤੂੰ ਇਹ ਕੰਮ ਕੀਤਾ। ਆਪ ਜੀ ਖਾਮੋਸ਼, ਜੇ ਇਸ ਤਰ੍ਹਾਂ ਕੀਤਾ ਤਾਂ ਤੁਸੀਂ ਮੇਰੇ ਨਾਲ ਇਨਸਾਫ ਨਹੀਂ ਕੀਤਾ, ਤੁਸੀਂ ਮੇਰੇ ਨਾਲ ਜ਼ਿਆਦਤੀ ਕੀਤੀ ਹੈ। ਮੈਂ ਵੱਡਾ ਸਾਂ, ਰੀਤੀ ਰਿਵਾਜ ਦੇ ਮੁਤਾਬਕ ਬਾਪ ਦੀ ਗੱਦੀ ਦਾ ਮੈਂ ਵਾਰਸ ਹਾਂ, ਤੁਸੀਂ ਮੇਰਾ ਹਿੱਸਾ ਮਾਰ ਕੇ ਤੇ ਛੋਟੇ ਨੂੰ ਦੇ ਦਿੱਤਾ, ਤੇ ਮੈਂ ਇਹ ਹੋਣ ਦੀ ਧਿਆਨ ਹਾਂ, ਮੈਂ ਆਪਣਾ ਹੱਕ ਆਪਣਾ ਹਿੱਸਾ ਲੈ ਕੇ ਰਹਾਂ। ਇਤਿਹਾਸ ਦੇ ਵਿੱਚ ਤੇ ਕੁਝ ਹੋਰ ਵੀ ਨਾ ਰਿਵਾਜ ਜਾਂ ਗੱਲਾਂ ਨੇ ਜਿਹੜੀਆਂ ਫਿਰਤੀ ਚੰਦ ਦੇ ਨਾਲ ਮਨਸੂਬ ਨੇ। ਚੌਥੇ ਗੁਰੂ ਸਾਹਿਬ ਸ੍ਰੀ ਇਸ ਚੀਜ਼ ਤੋਂ ਬਹੁਤ ਮਾਯੂਸ ਹੋਏ, ਆਪ ਜੀ ਚਬਾਰਾ ਸਾਹਿਬ ਜਿਹੜਾ ਕਿ ਆਪ ਦਾ ਹੁਜਰਾ ਮੁਬਾਰਕ ਸੀ ਉਹਦੇ ਚਲੇ ਗਏ, ਆਪਣੇ ਆਪ ਨੂੰ ਫਿਰ ਇੱਕ ਵਾਰੀ ਬੰਦ ਕਰ ਲਿਆ। ਫਿਰ ਕਹਿੰਦੇ ਨੇ ਕਿ 2 ਮਹੀਨੇ 3 ਦਿਨ ਬਾਅਦ ਆਪ ਜੋਤੀ ਜੋਤ ਸਮਾ ਗਏ। ਖੈਰ ਸਮੇਂ ਗੁਜ਼ਰਦਾ ਗਿਆ, ਪ੍ਰਿਥੀ ਚੰਦ ਨੇ ਤਕਰੀਬਨ 9 ਹਮਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉੱਤੇ ਕਰਾਇਆ, ਆਪ ਜੀ ਨੂੰ ਕਤਲ ਕਰਨ 'ਤੇ। 5 ਜਾਂ 7 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਉੱਤੇ ਕਰਵਾਏ। ਆਪ ਜੀ ਦੀ ਤਾਂ ਪੈਦਾਇਸ਼ ਤੋਂ ਹੀ ਸ਼ੁਰੂ ਹੋ ਗਿਆ ਕਿ ਜਿਸਲੇ ਆਪ ਪੈਦਾ ਹੋਏ, ਦਾਈ ਨੂੰ ਜਿਸਨੇ ਜਾ ਕੇ ਅਤੇ ਦੁੱਧ ਦੇਣਾ ਸੀ ਉਸਦੇ ਛਾਤੀਆਂ ਦੇ ਉੱਤੇ ਜ਼ਹਿਰ ਲਗਾ ਕੇ ਉਹਨੂੰ ਭੇਜ ਦਿੱਤਾ। ਖੈਰ ਇਹਨਾਂ ਹਸਤੀਆਂ ਦਾ ਰੱਬ ਖੁਦ ਵਾਰਸ ਹੁੰਦਾ, ਖੁਦ ਰਾਖਾ ਹੁੰਦਾ, ਇਹ ਗੱਲ ਨਾ ਬਣੀ। 10-12 ਸਾਲ ਇਸੇ ਤਰ੍ਹਾਂ ਗੁਜ਼ਰ ਗਏ। ਉਹਨੇ ਹੁਣ ਸੰਗਤ ਦੇ ਵਿੱਚ ਬਦਤਰੀ ਫੈਲਾਉਣੀ ਸ਼ੁਰੂ ਕਰ ਦਿੱਤੀ ਕਿ ਇੰਨੇ ਸਾਲ ਹਰੀ ਮੰਦਰ ਦੇ ਵਾਸਤੇ ਪਿਤਾ ਜੀ ਡੋਨੇਸ਼ਨ ਕੁਲੈਕਟ ਕਰਦੇ ਰਹੇ ਨੇ, ਹੁਣ 10-12 ਸਾਲ ਹੋ ਗਏ ਨੇ। ਗੁਰੂ ਅਰਜਨ ਦੇਵ ਜੀ ਨੂੰ ਉਹ ਤਾਂ ਖੈਰ ਗੁਰੂ ਨਹੀਂ ਸੀ ਕਹਿੰਦਾ, ਲੇਕਿਨ ਅਸਾਂ ਤਾਂ ਗੁਰੂ ਹੀ ਕਹਾਂਗੇ ਇਹਨਾਂ ਦੀ, ਕਿ ਗੁਰੂ ਅਰਜਨ ਦੇਵ ਜੀ ਇੰਨੇ ਸਾਲਾਂ ਤੋਂ ਡੋਨੇਸ਼ਨ ਲੈ ਰਹੇ ਨੇ ਅਤੇ ਲੈ ਕੇ ਜ਼ਾਤੀ ਇਸਤੇਮਾਲ 'ਤੇ ਲਾ ਰਹੇ ਨੇ, ਖੁਦ ਖਾ ਪੀ ਰਹੇ ਨੇ, ਹਰੀ ਮੰਦਰ ਇਹ ਨਹੀਂ ਬਣਾ ਰਹੇ। ਹੁਣ ਉਹ ਜਾਣਦਾ ਸੀ ਕਿ ਹਰੀ ਮੰਦਰ ਦੀ ਰੁਕਾਵਟ ਕੀ ਹੈ। ਅਕਬਰ ਦਾ ਉਹ ਆਰਡੀਨੈਂਸ ਅਕਬਰ ਉਸ ਵੇਲੇ ਜ਼ਿੰਦਗੀ ਦੇ ਵੀ ਆਖਰੀ ਸਿਰ ਸੀ, ਆਪਣੇ ਵੀ ਵੈਸੇ ਅਰੂਜ ਉੱਤੇ ਸੀ, ਉਸਦਾ ਜਿਹੜਾ ਦੀਨ ਇਲਾਹੀ ਦਾ ਮਾਮਲਾ ਸੀ। ਗੁਰੂ ਜੀ ਜਿਹੜੇ ਕਿ ਸਾਈਂ ਜੀ ਦੇ ਬਹੁਤ ਹੀ ਗਹਿਰੇ ਦੋਸਤ ਸਨ,
ਆਪ ਜੀ ਦੀ ਦੋਸਤੀ ਦੀ ਇਬਤਦਾ ਜਦੋਂ ਹੋਈ ਉਦੋਂ ਗੁਰੂ ਜੀ ਦੀ ਉਮਰ ਕੋਈ 9 ਸਾਲ ਦੀ ਜਾਂ 10-1 ਸਾਲ ਦੀ ਹੋਈ ਤੇ ਸਾਈ ਜੀ ਦੀ ਉਸਨੇ ਉਮਰ 25-26 ਸਾਲ ਦੀ ਸੀ। ਗੁਰੂ ਰਾਮਦਾਸ ਜੀ ਅਬ ਲਾਹੌਰ ਵਾਲੀ ਆਪਣੀ ਰਿਹਾਇਸ਼ ਛੱਡ ਕੇ ਇੱਥੇ ਗੋਦਵਾਲ ਸਾਹਿਬ ਸ਼ਿਫਟ ਹੋ ਗਏ ਸਨ, ਲੇਕਿਨ ਆਪ ਜੀ ਦਾ ਇੱਕ ਮਾਮੂਲ ਸੀ ਕਿ ਮਹੀਨੇ 3 ਦਿਨ ਲਾਹੌਰ ਸੰਗਤ ਕਰਦੇ ਸਨ, ਜਿੱਥੇ ਉੱਥੋਂ ਦੀਆਂ ਸੰਗਤਾਂ ਸ਼ਾਮਿਲ ਹੁੰਦੀਆਂ ਸਨ ਅਤੇ ਰਾਤ ਨੂੰ ਇੱਕ ਖਾਸ ਮਹਿਫਲ ਕਰਦੇ ਸਨ ਜਿਹਦੇ 'ਚ ਚਾਰੇ ਧਰਮਾਂ ਦੇ ਜਿਹੜੇ ਸੂਫੀ ਸਨ ਉਹ ਸ਼ਾਮਿਲ ਹੁੰਦੇ ਸਨ, ਹਿੰਦੂ ਮਤ ਦੇ, ਮੁਸਲਮਾਨ ਦੇ, ਆਪਣੇ ਬੁੱਧਾ ਦੇ, ਬੁੱਧ ਮਤ ਦੇ ਅਤੇ ਫਾਰਸੀ ਜਿਹੜੇ ਈਰਾਨ ਤੋਂ ਆਏ ਸਨ ਉਹ ਸਾਰੇ ਸ਼ਾਮਿਲ ਹੁੰਦੇ ਸਨ। ਸਾਈ ਜੀ ਨੂੰ ਵੀ ਦਾਵਤ ਦਿੱਤੀ ਜਾਂਦੀ ਸੀ, ਸਾਈ ਜੀ ਵੀ ਜਾਂਦੇ ਸਨ, ਹੋਰ ਵੀ ਜਾਂਦੇ ਸਨ, ਉੱਥੇ ਮੁਖਤਲਿਫ ਮਜ਼ਹਬਾਂ ਦੇ ਉੱਤੇ ਤਬਾਦਲਾ ਖਿਆਲ ਹੁੰਦਾ ਸੀ, ਡਾਇਲਾਗ ਹੁੰਦਾ ਸੀ, ਬਹਿਸ ਹੁੰਦੀ ਸੀ। ਇਹ ਸਿਲਸਿਲਾ ਗੁਰੂ ਰਾਮਦਾਸ ਜੀ ਮਹਾਰਾਜ ਨੇ ਸ਼ੁਰੂ ਕੀਤਾ। ਆਹ ਬੜੇ ਬੇਦਾਰ ਪੁਰਸ਼ ਅਤੇ ਬੜੇ ਦੂਰ ਰਸ ਔਰ ਬੜੇ ਉਸੀ ਖਿਆਲਾਂ ਦੇ ਮਾਲਕ ਸਨ। ਉੱਥੇ ਸਾਈ ਜੀ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦੋਸਤੀ ਹੋ ਗਈ ਜਿਹੜੀ ਸਮੇਂ ਦੇ ਨਾਲ ਨਾਲ ਮਜ਼ਬੂਤ ਹੁੰਦੀ ਰਹੀ। ਫਿਰ ਉਹ ਵੇਲਾ ਆਇਆ ਕਿ ਗੁਰੂ ਜੀ 16-17 ਸਾਲ ਦੀ ਉਮਰ ਸੀ ਆਪ ਜੀ ਦੀ, ਇਹ ਸ਼ਾਇਦ ਇਸ ਤੋਂ ਕੋਈ ਥੋੜ੍ਹੀ ਜਿਹੀ ਵੱਧ ਹੋਏਗੀ, ਆਪਣੇ ਤਾਏ ਦੀ ਬੇਟੀ ਦੀ ਸ਼ਾਦੀ ਵਾਸਤੇ ਲਾਹੌਰ ਆਏ। ਪਿੱਛੋਂ ਗੁਰੂ ਜੀ ਨੇ ਬੰਦਾ ਭੇਜ ਦਿੱਤਾ ਕਿ ਤੂੰ ਵਾਪਸ ਨਹੀਂ ਆਉਣਾ ਜਿਸ ਵਕਤ ਤੱਕ ਤੈਨੂੰ ਮੈਂ ਨਾ ਬੁਲਾਵਾਂ। ਉਹ ਤਕਰੀਬਨ 3.5-3.5 ਸਾਲ ਆਪ ਜੀ ਲਾਹੌਰ ਰਹੇ, ਜਿਹਦੇ 'ਚੋਂ 2.5 ਸਾਲ ਦੇ ਮੁਕੰਮਲ ਆਪ ਜੀ ਸਾਈ ਜੀ ਦੇ ਘਰ ਰਹੇ, ਜਿਹੜਾ ਸਾਈ ਜੀ ਆਪਣੀ ਡਾਇਰੀ ਦੇ ਵਿੱਚ ਲਿਖਦੇ ਨੇ ਆਪ ਜੀ ਦਾ ਉੱਥੇ ਰਹਿਣ ਦਾ ਸਾਰਾ ਤਰੀਕਾ ਅਤੇ ਕਦੋਂ ਤੋਂ ਕਦੋਂ ਤੀਕਰ ਆਪ ਜੀ ਉੱਥੇ ਰਹੇ, ਕਿਹੜੇ ਕਿਹੜੇ ਹੋਰ ਬੰਦੇ ਆ ਕੇ ਗੁਰੂ ਜੀ ਨੂੰ ਮਿਲੇ, ਕਿਹਨਾਂ ਕਿਹਨਾਂ ਨੂੰ ਗੁਰੂ ਜੀ ਮਿਲਣਗੇ, ਸਾਰਾ ਸਾਈ ਜੀ ਨੇ ਉਹ ਡਾਇਰੀ ਲਿਖੀ ਹੋਈ ਹੈ। 2.5 ਸਾਲ ਤਕਰੀਬਨ ਸਾਈ ਜੀ ਦੇ ਘਰ ਰਹੇ ਅਤੇ ਦੋਸਤੀ ਮਜ਼ੀਦ ਵਧੀ ਹੋਈ। ਅੱਲਾ ਬਿਹਤਰ ਜਾਣਦਾ ਕਿ ਉਹਨਾਂ ਤੋਂ ਮੋਹਤਰਮ ਬਜ਼ੁਰਗਾਂ ਦੇ ਵਿੱਚ ਕੀ ਕਾਇਨਾਤ ਦੇ ਰਾਜ ਖੁੱਲ੍ਹਦੇ ਹੋਣਗੇ ਅਤੇ ਕਿਤੇ ਮੌਤ ਦੇ ਕਿਹੜੇ ਕਿਹੜੇ ਮਾਮਲੇ ਦੇ ਬਹਿਸ ਕਰਦੇ ਹੋਣਗੇ, ਪਰ ਉਹ ਸਾਈ ਜੀ ਨੇ ਨਹੀਂ ਦਰਜ ਕੀਤਾ ਜਿਹੜੀਆਂ ਗੱਲਾਂ ਖਾਸ ਉਸ ਸਦਾ ਦੇ ਦਰਵੇਸ਼ਾਂ ਦੀਆਂ ਸਨ ਜਿਹੜੀ ਆਮ ਬੰਦੇ ਵਾਸਤੇ। ਜਿਸ ਵੇਲੇ ਪ੍ਰਿਥੀ ਚੰਦ ਜੀ ਨੇ ਇਹ ਪ੍ਰਾਪੋਗੰਡਾ ਸ਼ੁਰੂ ਕਰਤਾ ਕਿ ਕਸਰ ਪਾ ਰਿਹਾ ਗੁਰੂ ਜੀ ਸਾਈ ਜੀ ਕੋਲ ਆਏ, ਵੱਡੀ ਪਰੇਸ਼ਾਨੀ ਜਿਹੜੀ ਆ ਉਹ ਪ੍ਰਿਥੀ ਚੰਦ ਜੀ ਅਤੇ ਉਹਨਾਂ ਤੋਂ ਛੋਟੇ ਜਿਹੜੇ ਸਨ, ਮੈਨੂੰ ਇਸ ਵੇਲੇ ਦਿਨ 'ਚ ਆਪਣਾ ਨਾਮ ਨਿਕਲ ਗਿਆ, ਉਹ ਵੀ ਉਹਨਾਂ ਦੇ ਭਾਈ ਸਨ, ਉਹਨਾਂ ਵੱਲੋਂ ਵੱਡੀ ਪਰੇਸ਼ਾਨੀ ਹੈ। ਇਹ ਮਸਲਾ ਸੰਗਤ ਦੇ ਵਿੱਚ ਇਸ ਤਰ੍ਹਾਂ ਪ੍ਰਾਪੋ ਗੱਲਾਂ ਕਰਦੇ ਨੇ, ਬਦਲੀ ਫੈਲਾ ਰਹੇ ਨੇ ਅਤੇ ਸੰਗਤ ਨੂੰ ਪਤਾ ਨਹੀਂ, ਸਮਝ ਵੀ ਨਹੀਂ ਹੈਗੀ ਮੁਲਕੀ ਮਾਮਲਾ ਕਿੱਥੇ ਨੇ। ਖੈਰ ਸਾਈ ਜੀ ਅਤੇ ਉਹਨਾਂ ਬਜ਼ੁਰਗਾਂ ਦੇ ਵਿੱਚ ਕੋਈ ਮਾਮਲੇ ਤੈਅ ਹੋਏ, ਆਪ ਜੀ ਨੇ ਕਿਹਾ ਕੋਈ ਫਿਰ ਰਲ ਮਿਲ ਕੇ ਚੱਲ ਬਣਾਉਂਦੇ ਹਾਂ, ਦੇਖਦੇ ਬਾਦਸ਼ਾਹ ਅਕਬਰ ਕੀ ਕਰ ਲੈਂਦਾ। ਰਾਮਦਾਸਪੁਰ ਜੀ ਦਾ ਨਾਮ ਬਦਲ ਦਿੱਤਾ ਗਿਆ, ਅੰਮ੍ਰਿਤਸਰ ਰੱਖ ਦਿੱਤਾ ਗਿਆ, ਹਰਿਮੰਦਰ ਵਾਲਾ ਪ੍ਰੋਜੈਕਟ ਛੱਡ ਕੇ ਅਤੇ ਹਰਿਮੰਦਰ ਵਾਲਾ ਪ੍ਰੋਜੈਕਟ ਅਪਣਾਇਆ ਇੱਕ ਨਵੀਂ ਫਲਾਸਫੀ ਦੇ ਨਾਲ ਕਿ ਹਰ ਇੱਕ ਵਾਸਤੇ ਸਾਡਾ ਮੰਦਰ ਐਸਾ ਦੁਨੀਆ 'ਚ ਦੇ ਜਾਵੇ ਕਿ ਜਿਸਦੀ ਕੋਈ ਮਿਸਾਲ ਨਾ ਹੋਵੇ, ਦੁਨੀਆ ਦੀ ਹਰ ਇਬਾਦਤਗਾਹ ਕਿਸੇ ਨਾ ਕਿਸੇ ਕੌਮ ਵਾਸਤੇ ਮਖਸੂਸ ਹੈ, ਚਾਹੇ ਉਹ ਕਿਤੇ ਵੀ ਹੈ, ਇਹ ਇੱਕ ਵਾਹਦ ਇਬਾਦਤਗਾਹ ਹੈ ਜਿਹੜੀ ਕਿਸੇ ਕੌਮ ਲਈ ਮਖਸੂਸ ਨਹੀਂ, ਸਭਨਾ ਵਾਸਤੇ ਹੈ। ਹੁਣ ਅਸੀਂ ਜ਼ਬਰਦਸਤੀ ਕਬਜ਼ਾ ਕਰ ਲਈਏ ਕਿ ਜੀ ਸਵਾਇ ਅੰਮ੍ਰਿਤ ਛੱਕਿਆ ਤੋਂ ਕਿਸੇ ਨੂੰ ਅੰਦਰ ਜਾ ਨਹੀਂ ਦੇਣਾ, ਤਾਂ ਸਾਡੀ ਮਰਜ਼ੀ ਹੈ ਜੀ, ਬਣਾਉਣ ਵਾਲਿਆਂ ਦੀ ਤਾਂ ਇਹ ਇੱਛਾ ਨਹੀਂ ਸੀ, ਉਹਨਾਂ ਦੀ ਸੀ ਹਰ ਇੱਕ ਵਾਸਤੇ। ਉਸਦਾ ਟਾਈਮ ਤਕਰੀਬਨ 1 ਸਾਲ ਤੋਂ ਉੱਤੇ ਰੱਖਿਆ ਗਿਆ ਨੀਂਹ ਪੱਥਰ ਰੱਖਣ ਦਾ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਸੰਗਤ ਬਹੁਤ ਘੱਟ ਸੀ। ਅਸਲ ਸਿੱਖ ਸੰਗਤ ਜਿਹੜੀ ਸੀ ਉਹ ਅਫਗਾਨਿਸਤਾਨ, ਇਰਾਕ, ਤੁਰਕਮਾਨਿਸਤਾਨ ਅਤੇ ਉਹ ਰਸ਼ੀਆ ਦਾ ਉਹ ਸਾਰਾ ਇਲਾਕਾ ਅਤੇ ਉਹ ਅਰਬ ਇਲਾਕਾ ਹੈਗਾ ਸੀ ਜਿੱਥੇ ਬਾਬਾ ਜੀ ਨੇ ਆਪਣੀ ਜ਼ਿੰਦਗੀ 3 ਉਦਾਸੀਆਂ ਉਸ ਸਾਈਡ ਦੀਆਂ ਕੀਤੀਆਂ ਸਨ, ਇੱਕ ਉਦਾਸੀ ਇੱਧਰ ਸਾਊਥ ਸਾਈਡ ਦੀ ਵੀ ਸੀ। ਇਹ ਦੂਰ ਦੂਰ ਜਿਹੜੀਆਂ ਸਨ ਆਪ ਜੀ ਦੀਆਂ ਸੰਗਤਾਂ ਸਨ, ਤਾਂ ਉਸ ਵਕਤ ਕਮਿਊਨੀਕੇਸ਼ਨ ਦਾ ਕੋਈ ਐਸਾ ਨਿਜ਼ਾਮ ਨਹੀਂ ਸੀ
ਤੇ ਫੌਰਨ ਇਤਲਾ ਭੇਜ ਦਿੱਤੀ ਜਾਂਦੀ ਬੰਦੇ ਭੇਜੇ ਜਿਹੜੇ ਆਪ ਕੋਈ ਚਾਰ ਮਹੀਨੇ ਪਹੁੰਚਿਆ ਕੋਈ ਕਿੰਨਾ ਨੀ ਪੁੱਛਿਆ ਅੱਜ ਉਹਨੇ ਜਾ ਕੇ ਉੱਥੇ ਦੱਸਿਆ ਕਿ ਇਹ ਹੁਕਮਨਾਮਾ ਹੈ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜੀ ਦੀ ਸਥਾਪਨਾ ਹੋਣੀ ਹੈ ਨੀਂਹ ਪੱਥਰ ਰੱਖਿਆ ਜਾਣਾ ਤੇ ਤਮਾਮ ਸੰਗਤਾਂ ਨੂੰ ਇਹ ਹੁਕਮ ਦਿੱਤਾ ਜਾਂਦਾ ਕਿ ਸਾਰੇ ਦੇ ਸਾਰੇ ਘਰ ਆਓ ਜਿਹੜੇ ਸਾਰੇ ਨਹੀਂ ਆ ਸਕਦੇ ਉਸ ਘਰ ਦਾ ਇੱਕ ਬੰਦਾ ਲਾਜ਼ਮੀ ਆਵੇ ਖੈਰ ਜੀ ਉਸ ਮਹੀਨੇ ਉਸ ਸਮੇਂ ਪਹੁੰਚੇ ਗਏ ਗੁਰੂ ਜੀ ਨੇ ਜਿਸਲੇ ਉਹ ਘੜੀ ਕਰੀਬ ਆਈ ਆਪਣੀ ਖਾਸ ਸਵਾਰੀ ਵਾਲੀ ਪਾਲਕੀ ਉੱਤਰ ਸੌ ਦੇ ਜੱਥੇ ਨੂੰ ਦੇ ਕੇ ਲਾਹੌਰ ਭੇਜਿਆ ਕਿ ਜਾਓ ਸਾਈ ਜੀ ਹੁੰਦਾ ਸੰਧਿਆ ਹੁੰਦੇ ਆ ਸਾਈ ਜੀ ਉੱਥੋਂ ਆਪਣੇ ਚਾਰ ਸਾਢੇ ਚਾਰ ਸੌ ਪੰਜ ਸੌ ਮੁਰੀਦਾਂ ਦੇ ਨਾਲ ਜੱਥੇ ਦੇ ਨਾਲ ਚੱਲੇ ਆਪਣੀ ਸੰਗਤ ਦੇ ਨਾਲ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਦੀ ਬੇਨੀ ਉਹਦੇ ਪਿੱਛੇ ਉਸ ਰਾਂ ਜਿੱਥੇ ਸਾਈ ਜੀ ਨੇ ਚੌਦਾਂ ਦਿਨ ਕਿਆਮ ਕੀਤਾ ਜਿਸ ਦਿਨ ਨੀਂਹ ਪੱਥਰ ਰੱਖਿਆ ਜਾਣਾ ਸੀ ਲਾਲ ਉਸ ਜਗ੍ਹਾ ਨੂੰ ਬਣਾਇਆ ਗਿਆ ਸੰਵਾਰਿਆ ਗਿਆ ਸਜਾਇਆ ਗਿਆ ਉੱਥੇ ਇੱਟਾਂ ਰੱਖੀਆਂ ਗਈਆਂ ਕੋਲ ਮਸਾਲਾ ਰੱਖਿਆ ਗਿਆ ਸਾਈ ਜੀ ਨੂੰ ਕਿਹਾ ਕਿ ਜੀ ਨੀਂਹ ਪੱਥਰ ਰੱਖਣਾ ਗੁਰੂ ਜੀ ਨੇ ਆਪਣੇ ਹੱਥ ਦੇ ਨਾਲ ਇਹ ਟੁਕਾ ਸਾਈ ਜੀ ਨੂੰ ਪਕੜਾਈ ਸਾਈ ਜੀ ਨੇ ਉਸ ਦੇ ਉੱਤੇ ਜੋ ਉਸ ਵਕਤ ਦਾ ਮੁਰੰਜਾ ਮਸਾਲਾ ਸੀ ਉਹ ਲਗਾ ਕੇ ਇੱਕ ਪਲੇਸ ਕਰ ਦਿੱਤੀ ਉਸ ਜਗ੍ਹਾ ਦੇ ਉੱਤੇ ਲਗਾ ਦਿੱਤੀ ਸਾਹਮਣੇ ਜਿਹੜਾ ਰਾਜ ਬੈਠਾ ਸੀ ਉਹਨੇ ਉਹਨੂੰ ਆਪਣੀ ਕਾਂਟੀ ਨਾਲ ਥੋੜ੍ਹਾ ਜਿਹਾ ਹਿਲਾਇਆ ਉਹਦੀ ਸਮਝ ਦੇ ਮੁਤਾਬਕ ਉਹ ਇੱਕ ਦੁਨੀਆਂ ਚੋਂ ਬਾਹਰ ਸੀ ਤੇ ਗੁਰੂ ਜੀ ਨੇ ਉਸਨੂੰ ਬੜਾ ਡਰ ਲਿਆ ਕਿ ਭਲਿਆ ਤੂੰ ਇਹ ਕੀ ਕੀਤਾ ਇੱਕ ਸੱਚੇ ਸੁੱਚੇ ਉੱਚੇ ਤੇ ਮਹਾਨ ਦਰਵੇਸ਼ ਦੇ ਹੱਥ ਦਾ ਰੱਖਿਆ ਨੀਂਹ ਪੱਥਰ ਤੂੰ ਹਿਲਾ ਦਿੱਤਾ ਹੀ ਹੁਣ ਇਹ ਹਰਿਮੰਦਰ ਸਦਾ ਆਪਣੀਆਂ ਬੁਨਿਆਦਾਂ 'ਤੇ ਡੋਲਦਾ ਰਹੇਗਾ ਇਹ ਪੰਜਵ ਪਾਤਸ਼ਾਹ ਦੇ ਉਪਾਸ ਦੇ ਔਰ ਜਿਹੜੇ ਇਤਿਹਾਸ ਦੇ ਤਾਲਕ ਇਲਮ ਹੈਗੀਆਂ ਜਿਹਨਾਂ ਨੂੰ ਇਤਿਹਾਸ ਦੇ ਨਾਲ ਕੋਈ ਥੋੜ੍ਹਾ ਬਹੁਤ ਸ਼ੌਕ ਹੈ ਉਹ ਦੇਖ ਲੈਣ ਕਿ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਅਤੇ ਅੱਜ ਤੱਕ ਹਰਿਮੰਦਰ ਸਾਹਿਬ 'ਤੇ ਕਿਹੜਾ ਕਿਹੜਾ ਵਕਤ ਨਹੀਂ ਆ ਗੁਜ਼ਰਿਆ ਕਿੰਨੇ ਕਿੰਨੇ ਇਸਨੂੰ ਇੰਨੀਆਂ ਬੁਨਿਆਦਾਂ 'ਤੇ ਨਹੀਂ ਹਿਲਾਇਆ ਫਿਰ ਗੁਰੂ ਜੀ ਇਤਨੇ ਖੁਸ਼ ਹੋਏ ਉਸ ਮਹਿਫਲ ਉਸ ਤਕਲੀਫ ਦੇ ਉੱਤੇ ਆਪ ਜੀ ਫਰਮਾਉਣ ਲੱਗੇ ਕਿ ਸਾਈ ਜੀ ਅਗਰ ਮੈਂ ਸਾਰੇ ਜਾਨਾਂ ਦੇ ਖਜ਼ਾਨੇ 'ਚ ਰਹਿੰਦਾ ਸਾਰੇ ਜਾਨਾਂ ਦੇ ਖਜ਼ਾਨੇ ਉਹ ਵੀ ਆਪ ਨੂੰ ਦੇ ਦਿਆਂ ਤਾਂ ਮੇਰਾ ਮਨ ਨਹੀਂ ਠੱਕਦਾ ਮੈਂ ਸਮਝਣਾ ਕੋਈ ਘੱਟ ਹੈ ਮੇਰੀ ਤਸੱਲੀ ਨਹੀਂ ਹੁੰਦੀ ਇਹ ਸਿਮਰਨਾ ਜਿਹੜਾ ਮੇਰੀ ਸਾਰੀ ਹਯਾਤੀ ਦੀ ਕਮਾਈ ਹੈ ਜਦ ਤੱਕ ਮੈਂ ਹੋਸ਼ ਸੰਭਾਲਿਆ ਨਿਤਨੇਮ ਕਰਨ ਲੱਗਾ ਉਹ ਸਾਰਾ ਸਿਮਰਨ ਮੈਂ ਇਸੇ ਸਿਮਰਨਾ ਸਾਹਿਬ ਨੂੰ ਕਰਾਂ ਮੈਂ ਆਪ ਜੀ ਨੂੰ ਉੱਥੇ ਜਿਤਨੀ ਵੀ ਸੰਗਤ ਖੜੀ ਸੀ ਗੁਰੂ ਜੀ ਨੇ ਤਮਾਮ ਸੰਗਤ ਨੂੰ ਹੁਕਮ ਦਿੱਤਾ ਕਿ ਸਾਰੀ ਸੰਗਤ ਸਾਈ ਜੀ ਨੂੰ ਨਜ਼ਰ ਪੇਸ਼ ਕਰੇ ਹਜ਼ਾਰਾਂ ਲੋਕ ਆਏ ਕੋਈ ਕਿਸ ਮੁਲਕ ਦਾ ਕੋਈ ਕਿਸ ਦਾ ਕੋਈ ਆਪਣੇ ਆਪਣੇ ਸਮਝ ਬੁੱਝ ਅਤੇ ਸ਼ਰਧਾ ਦੇ ਮੁਤਾਬਕ ਹਰ ਇੱਕ ਨੇ ਕੁਝ ਨਾ ਕੁਝ ਪੇਸ਼ ਕੀਤਾ ਉੱਥੇ ਬਾਬਾ ਬੁੱਢਾ ਜੀ ਵੀ ਖੜੇ ਸਨ ਜਿਨ੍ਹਾਂ ਨੇ ਉਹ ਆਪਣਾ ਉਹ ਇਤਿਹਾਸਕ ਕੂੜਾ ਸਾਈ ਜੀ ਨੂੰ ਦਿੱਤਾ ਜਿਸ ਦੇ ਨਾਲ ਉਹਨਾਂ ਨੇ ਇਹ ਸਾਰੀ ਵੱਡੀਆਂ ਵੱਡੀਆਂ ਕਾਰ ਸੇਵਾਂ ਜਿਹੜੀਆਂ ਬਾਬਾ ਬੁੱਢਾ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਤੋਂ ਪਹਿਲੇ ਕਰਾਈਆਂ ਉਹ ਕੂੜਾ 7 ਫੁੱਟ ਅਤੇ 2 ਇੰਚ ਦਾ ਉਹਦੇ 11 ਕੜੇ ਥੱਲੇ ਪਏ ਨੇ ਅਤੇ 11 ਕੜੇ ਉੱਤਲੇ ਪਾਸੇ ਜਦੋਂ ਰਾਜ ਮਜ਼ਦੂਰ ਸਮਝਦੇ ਸਨ ਕਿ ਬਾਬਾ ਬੁੱਢਾ ਜੀ ਸੌਂ ਗਏ ਨੇ ਅਤੇ ਉਹਨਾਂ ਨੇ ਆਪਸ 'ਚ ਗੱਪਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ ਜਾਂ ਢਿੱਲੇ ਹੋ ਜਾਣਾ ਹੌਲੇ ਹੋ ਜਾਣਾ ਅਤੇ ਉਹ ਬਾਬਾ ਜੀ ਨੇ ਕੂੜਾ ਜ਼ਮੀਨ 'ਤੇ ਮਾਰਨਾ ਉਹ ਬੇਹੰਗਮ ਆਵਾਜ਼ ਨਹੀਂ ਸੀ ਕੱਢਦਾ ਬਲਕਿ ਉਹ ਇੱਕ ਸੁਰ ਕੱਢਦਾ ਸੀ ਆਪਣੇ ਵਿੱਚੋਂ ਉਹ ਖੜੇ ਆਪਸ 'ਚ ਵੱਜਦੇ ਸਨ ਅਤੇ ਬਕਾਇਦਾ ਇੱਕ ਸਾਧ ਵਿੱਚੋਂ ਨਿਕਲਦਾ ਅਲਹਮਦੁਲਿਲਾ ਸਾਡੇ ਕੋਲ ਅੱਜ ਫਿਕਰੋਂ ਮਹਿਫੂਜ਼ ਹੈ ਕਦੇ ਹਾਲਾਤ ਸੋਹਣੇ ਹੋਣਗੇ ਨਾ ਪਾਕਿਸਤਾਨ ਅਤੇ ਹਿੰਦੁਸਤਾਨ ਦੇ 'ਚ ਕਿ ਅਸੀਂ ਆਪਣੀਆਂ ਗੱਡੀਆਂ 'ਤੇ ਇੱਥੇ ਆ ਸਕੀਏ ਅਤੇ ਫਿਰ ਮੈਂ ਸੰਗਤਾਂ ਦੇ ਦਰਸ਼ਨ ਵਾਸਤੇ ਉਹ ਪਲੰਗ ਵੀ ਲੈ ਕੇ ਆਵਾਂਗਾ ਜਿਹੜਾ ਸਾਈਂ ਜੀ ਨੇ ਸਪੈਸ਼ਲ ਗੁਰੂ ਪਰਿਵਾਰ ਲਈ ਬਣਵਾਇਆ ਸੀ ਸਾਈਂ ਜੀ ਪੂਰੀ ਹਯਾਤੀ ਦੇ 'ਚ ਕਦੇ ਚਾਰ ਪਾਈ ਕਦੀ ਸੁੱਤੇ ਆਪ ਜੀ ਦੇ ਗੁਰੂ ਪਰਿਵਾਰ ਵਾਸਤੇ ਇੱਕ ਸਪੈਸ਼ਲ ਪਲੰਗ ਬੜਾ ਖੂਬਸੂਰਤ ਜਿਹੜਾ ਤਾਂਬੇ ਅਤੇ ਪਿੱਤਲ ਦਾ ਬਣਿਆ ਹੋਇਆ ਉਹ ਬਣਵਾਇਆ
ਅੱਲਾ ਜਾਣਦਾ ਹੈ ਕਿਉਂਕਿ ਜੋ ਕਾਹਦੇ ਨਾਲ ਉਹਨੂੰ ਆਇਆ ਹੋਣਾ ਔਰ ਕਿੱਡਾ ਸੋਹਣਾ ਉਹਨੂੰ ਆਇਆ ਹੋਣਾ. ਹੁਣ ਉਹ ਸਿਰਫ ਫਰੇਮ ਫਰੇਮ ਹੀ ਹੈ, ਉਹ ਵੀ ਬੜਾ ਛਿੱਲਣ ਦੇ ਬਾਅਦ ਪਤਾ ਚੱਲਦਾ ਕਿਤੇ ਥੱਲੇ ਪਾਉਂਦਾ. ਇੰਨਾ ਉਹਦੇ ਉੱਤੇ ਸਮੇਂ ਦੇ ਨਾਲ ਉਹਦੀ ਰੰਗਤ ਚੇਂਜ ਹੋ ਗਈ ਹੈ. ਫਿਰ ਜੀ ਮਾਤਾ ਗੰਗਾ ਜੀ ਵੀ ਉੱਥੇ ਸਨ. ਆਪ ਜੀ ਨੇ ਆਪਣੇ ਗਲੇ ਦੇ ਵਿੱਚੋਂ ਉਹ ਹਾਰ ਜਿਹੜਾ ਆਪ ਜੀ ਦੀ ਸੱਸ ਨੇ ਬੀਬੀ ਪਾਣੀ ਨੇ ਜਿਹੜਾ ਹਾਰ ਵਿਆਹ ਵੇਲੇ ਦਿੱਤਾ ਸੀ ਉਹ ਮਾਤਾ ਜੀ ਨੇ ਆਪਣੇ ਗਲੇ 'ਚੋਂ ਉਤਾਰ ਕੇ ਉਹ ਸਾਈਂ ਜੀ ਨੂੰ ਦਿੱਤਾ ਜੀ ਸੀ. ਅੱਜ ਮਾਰਕੀਟ ਵੈਲਿਊ ਜਿਹੜੀ ਨਾ ਉਹ 1.5 ਕਰੋੜ ਰੁਪਇਆ ਦਿੰਦੀ. ਉਸ ਜ਼ਮਾਨੇ 'ਚ ਵੀ ਆਪਣੇ ਜ਼ਮਾਨੇ ਦਾ ਉਹ ਮਹਾਨ ਹੀ ਹਾਰ ਉਹਨੂੰ ਵੀ ਕੀਮਤੀ ਹੋਏਗਾ. ਉਹ ਨੀਲਮ ਦਾ ਬਣਿਆ ਜਿਹਨੂੰ ਨੀਲਾ ਵੀ ਆਮ ਕਿਹਾ ਜਾਂਦਾ, ਲੇਕਿਨ ਉਹਦੀ ਖਾਸ ਨਸਲ ਹੁੰਦੀ, ਖਾਸ ਕਿਸਮ ਹੁੰਦੀ ਲਾਜਵਰਗ, ਜਿਹਨੂੰ ਕਹਿੰਦੇ ਕਿ ਬੜਾ ਲਾਜ ਵਾਲਾ ਹੁੰਦਾ, ਸ਼ਰਮ ਵਾਲਾ, ਹਜਾਬ ਵਾਲਾ ਹੁੰਦਾ ਕਿ ਇਹਨੂੰ ਕੋਈ ਵੀ ਪਲੀਤ ਬੰਦਾ ਜਾਂ ਬੁੱਢੀ ਹੱਥ ਲਾ ਕੇ ਉਹਦਾ ਦਾਣਾ ਫੜ ਜਾਂਦਾ. ਉਹ ਦਿੱਤਾ ਸਾਈਂ ਜੀ ਨੇ ਉਹ ਜਿਤਨੀ ਵੀ ਨਜ਼ਰ ਨਿਆਸ ਸੀ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਇਹ ਸਾਰੀ ਕਬੂਲ ਹੈ, ਆਪ ਜੀ ਇਹ ਮੇਰੇ ਵੱਲੋਂ ਕਬੂਲ ਕਰ ਲਓ. ਲੇਕਿਨ ਜਿਹੜੀਆਂ ਚੀਜ਼ਾਂ ਗੁਰੂ ਘਰ ਦੀਆਂ ਸਨ ਜਾਂ ਉਸ ਵਕਤ ਦੇ ਮਹਾਨ ਸੰਤਾਂ ਦੀਆਂ ਸਨ, ਉਹ ਬਤੌਰ ਤਬਰਕ ਆਪ ਜੀ ਆਪਣੇ ਨਾਲ ਲੈ ਗਏ, ਜਿਹੜੀਆਂ ਤਕਰੀਬਨ 425 ਸਾਲ ਤੋਂ ਸਾਡੇ ਘਰ ਵਿੱਚ ਚੱਲੀਆਂ ਆ ਰਹੀਆਂ. ਇਹ ਤੇ ਪਿਆਰ ਦੀਆਂ ਗੱਲਾਂ ਸਨ. ਜਦ ਪੰਜਵ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਧਰਮ 'ਤੇ ਬਿਠਾਇਆ ਗਿਆ, ਆਪ ਜੀ ਨੂੰ ਚੰਦੂ ਨੇ ਆਪਣੇ ਘਰ ਦੇ ਵਿੱਚ ਕੈਦ ਕੀਤਾ ਹੋਇਆ ਸੀ. ਚੰਦੂ ਉਸ ਵਕਤ ਚੀਫ ਮਨਿਸਟਰ ਸੀ ਪੰਜਾਬ ਦਾ, ਵਜ਼ੀਰ ਆਲਾ. ਲਾਲ ਹਵੇਲੀ ਉਸਦਾ ਘਰ ਸੀ ਲਾਹੌਰ ਦੇ ਵਿੱਚ, ਜਿਹੜਾ ਕਿ ਵਜ਼ੀਰ ਆਲਾ ਦੀ ਇੱਕ ਆਫੀਸ਼ੀਅਲ ਘਰ ਸਮਝ ਲਵੋ ਜਾਂ ਉਹ ਚੰਦੂ ਦਾ ਜ਼ਾਤੀ ਘਰ, ਜਿਸ ਤਰ੍ਹਾਂ ਵੀ ਬਾਰਾਂ ਲੋਕ ਆਲੀਸ਼ਾਨ ਹਵੇਲੀ ਸੀ, ਉੱਥੇ ਗੁਰੂ ਜੀ ਨੂੰ ਕੈਦ ਕੀਤਾ ਹੋਇਆ ਸੀ. ਜਿਸ ਦਿਨ ਉਸਨੇ ਸਾਰਾ ਕੁਛ ਕਰਨਾ ਸੀ ਉਸਨੇ ਆਪਣੀ ਸਾਰੀ ਬਿਊਰੋਕਰੇਸੀ ਨੂੰ ਉੱਥੇ ਇਕੱਠਾ ਕੀਤਾ ਹੋਇਆ ਸੀ. ਸ਼ਹਿਰ ਦੇ ਉਹ ਲੋਕ ਵੀ ਉਸਨੇ ਸੱਦੇ ਹੋਏ ਸਨ ਕਿ ਜਿਹਨਾਂ ਨੂੰ ਉਹ ਡਰਾਉਣਾ ਚਾਹੁੰਦਾ ਸੀ, ਉਹ ਦੇਖ ਲੈਣ ਕਿ ਜਿਹੜੇ ਮੇਰੇ ਨਾਲ ਝਗੜਾ ਪਾਉਂਦੇ ਨੇ ਜਾਂ ਮੇਰੇ ਨਾਲ ਦੁਸ਼ਮਣੀ ਪਾਉਂਦੇ ਨੇ, ਮੈਂ ਉਹਨਾਂ ਨੂੰ ਕਿਹੜੇ ਹਾਲਾਂ ਨੂੰ ਪੁਛਾ ਦਿੰਦਾ ਜਾਂ ਉਹਨਾਂ ਦਾ ਕੀ ਅੰਜਾਮ ਕਰਦੇ ਨੇ. ਫਿਰ ਆਪ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ. ਆਪ ਜੀ ਦੇ ਸਿਰ ਉੱਤੇ ਬਾਲੂ ਰੇਤ ਸੁੱਟੀ ਜਾ ਰਹੀ ਸੀ. ਬਾਲੂ ਰੇਤ ਉਸ ਰੇਤ ਨੂੰ ਕਹਿੰਦੇ ਨੇ ਜਿਹੜੀ ਰੇਤ ਖੁਦ ਬਲ ਉੱਠੇ, ਇੰਨੀ ਕੁ ਗਰਮ ਹੋਵੇ, ਇੰਨੀ ਕੁ ਤਪੇ, ਉਹਦੇ ਵਿੱਚੋਂ ਖੁਦ ਛੋਲਾ ਨਿਕਲਣਾ ਸ਼ੁਰੂ ਹੋ ਜਾਏ, ਉਸ ਨੂੰ ਬਾਲੂ ਰੇਤ ਕਿਹਾ ਜਾਂਦਾ. ਉਹ ਆਪ ਜੀ ਦੇ ਸਿਰ ਉੱਤੇ ਪਾਈ ਜਾ ਰਹੀ ਸੀ. ਸਾਈਂ ਜੀ ਉਸ ਸਮੇਂ ਆਪਣੀ ਸੰਗਤ 'ਚ ਬੈਠੇ ਸੰਗਤ ਕਰ ਰਹੇ ਸਨ. ਲਾਲ ਹਵੇਲੀ ਅਤੇ ਸਾਈਂ ਜੀ ਦਾ ਘਰ ਦਾ ਕੋਈ ਫਾਸਲਾ ਤਕਰੀਬਨ 1 ਕਿਲੋਮੀਟਰ ਹੋਏਗਾ, ਪੌਣਾ ਜਾਂ 1.25 ਕਿਲੋਮੀਟਰ ਹੋਏਗਾ, ਇੰਨਾ ਕੋਈ ਫਾਸਲਾ ਸੀ, ਕਿਉਂ ਗੁਰੂ ਜੀ ਦਾ ਇੱਧਰ ਘਰ ਹੈ, ਲਾਲ ਹਵੇਲੀ ਦੂਸਰੀ ਸਾਈਡ 'ਤੇ. ਇੱਕ ਸਿੱਖ ਦੂਰੋਂ ਰੌਲਾ ਪਾਉਂਦਾ ਆਇਆ ਸਾਈਂ ਵੱਲ, ਸਾਈਂ ਜੀ ਵੱਲ ਭੱਜਿਆ. ਉਹਨੇ ਆ ਕੇ ਦੱਸਿਆ ਕਿ ਲਾਲ ਹਵੇਲੀ 'ਚ ਇਹ ਹਨੇਰੀ ਛੱਡਣ ਲਈ. ਸਤ ਸੰਗਤ ਜੀ, ਸਾਈਂ ਜੀ ਨੇ ਉਸਨੇ ਜੁੱਤੀ ਨਹੀਂ ਪਾਈ ਪੈਰਾਂ 'ਚ, ਜਿਵੇਂ ਸਨ ਹਾਹਾਕਾਰ ਕਰਦੇ. ਨਾਲ ਆਪ ਜੀ ਦੀ ਸੰਗਤ ਜਿਹੜੀ ਕਿ 1200 ਜਿੰਨੇ ਵੀ ਲੋਕ ਸਨ ਉਹ ਵੀ ਨਾਲ ਪਾ ਚੁੱਕੇ. ਲਾਲ ਹਵੇਲੀ ਚਲੇ ਗਏ. ਚੰਦੂ ਨੇ ਜਿਸ ਵੇਲੇ ਦੇਖਿਆ ਸਾਈਂ ਜੀ ਨੂੰ ਕਿ ਪਾਤਸ਼ਾਹ ਦਾ ਪੀਰ ਆ ਗਿਆ, ਉਸ ਵਕਤ ਦਾ ਜਿਹੜਾ ਗਵਰਨਰ ਲਾਹੌਰ ਸੀ ਉਸੇ ਵੀ ਆਪ ਜੀ ਪੀਰ ਸਨ. ਘਬਰਾ ਗਿਆ. ਜਿਤਨੇ ਫੌਜੀ ਜਰਨੈਲ ਸਨ ਸਾਰੇ ਸਾਈਂ ਜੀ ਦੇ ਮੌਜੂਦ ਸਨ. ਸਾਈਂ ਜੀ ਨੇ ਜਾਂਦਿਆਂ ਚੰਦੂ ਨੂੰ ਗਿਰੇਵਾਨੋਂ ਫੜਿਆ ਅਤੇ ਉਹਨੂੰ ਕਿਹਾ, ਚੰਦੂ ਮੈਂ ਤੇਰਾ ਬਹੁਤ ਬੁਰਾ ਹਾਲ ਕਰਾਂਗਾ, ਮੈਂ ਤੇਰਾ ਹਸ਼ਰ ਨਸ਼ਰ ਕਰ ਦੇਗਾ, ਪਰ ਮੇਰੀ ਇੱਕ ਗੱਲ ਯਾਦ ਰੱਖ, ਇਸ ਹਿੰਦੁਸਤਾਨ 'ਚ ਹੁਣ ਤੇਰੀ ਨਸਲ ਨਹੀਂ ਚੱਲੇਗੀ, ਖਤਮ. ਅਤੇ ਗੁਰੂ ਜੀ ਨੂੰ ਕਿਹਾ ਕਿ ਰੋ ਕੇ ਕਿ ਮਿੱਤਰ ਮੈਂ ਤੈਨੂੰ ਇਸ ਹਾਲ 'ਚ ਨਹੀਂ ਦੇ ਸਕਦਾ, ਮੈਨੂੰ ਇੱਕ ਇਸ਼ਾਰਾ ਕਰਦੇ ਮੈਂ ਲਾਹੌਰ ਅਤੇ ਦਿੱਲੀ ਨੂੰ ਪੀਸ ਕੇ ਰੱਖ ਦੇਣਾ. ਇਹ ਪਿਆਰ, ਇਸ ਜਜ਼ਬਾਤ,
गुरु जी ने उसे उठा लिखी जुमला किया, तेरा बाना मीठा लागे। है चंदू ने जिसने देखा कि शोर पै गया, साई जी विच इनवॉल्व हो गए, मामला बड़ा खराब हो गया, उन्हें गुरु जी ने उस लंबे तो उस जगह तो आसे पासे करता, डिसअपीयर करता। साई जी हम घर आए, अपने प्लानिंग कर रहे हैं कि मैं हम की स्टेप लेने ने की करना है। चंदू की वो फेक स्टोरी आ गई, सुबह सुबह रात का वाक्य सुबह सुबह फेक स्टोरी आ गई कि रात गुरु जी को जलन महसूस हुई जिसम, यानी कि दसन वो ये दसना चाहता सी कि गुरु जी मामूली जैसे जले से कोई एडी गल नहीं सी, उन्होंने जलन महसूस हुई। तो उन्होंने कहा कि मैं इशनान करना तो मैं राबी के उत्ते लै चलो। तो आप जी राबी पर गए, थले उतरे, फिर नहीं डुबे, उभरे। साईं जी ने कहा बकवास करता चंदू, हिंदुस्तान के सिर्फ दो शख्स ने, एक मैं हाँ तो दूसरा अर्जुन, जरा एक सांस के पूरी रात गुजार दे डुब के, तो वह मरे जिनू जिदा सह टुट जाए। उत्थे फिर चंदू के नाल कुछ छोटे चंदू भी सन, उन्होंने एक नवा राग सुना दिता कि असल जी फैसला यह किया गया कि कल इन्हों गां की खाले च सीना, इन्हें क्या गौ अखिया ना हो, इस नालों इन्होंने आत्महत्या कर ली। ये स्टोरी तो नहीं किताबें ही लिखी, जिन्हें कोई अपने को नहीं सुना रहा, गौ अथिया कर रहा है। तो चंदू वो आप ब्राह्मण से, गौ का तो राखा उन्होंने होना चाहता, गुरु जी का नहीं ऐसा नहीं सी मसला। उसने गुरु जी ने जिन्ना क डैमेज पहुँच गया से, इधर का तो सारा हिस्सा खत्म हो गया, तवे वाला उतो वाला सारा हिस्सा खत्म करता बालू रेत ने। उसने गुरु जी को बकौल साईं जी दे कि कतल करके अंदर ही कितने दबा दिता है ताकि बादशाह करे मुद्दा ना पहुंचे। साईं जी उस घड़ी दिल्ली जा पहुंचे, 10-15 दिन महीना जिन्ना भी सफर च लगा होना है, जिस तरह भी आप प्लानिंग करते हैं, जिमें जिमें गए रस्ते जड़े जड़े बुजुर्गों मुलाकात करनी सी, उन्होंने अपना हम ख्याल बनाना सी कि यह एक मामला है, तो मैं इस वास्ते बादशाह वल जा रहा, तो तुसा सारे ने इस मामले को सैटल करना। खुद जहांगीर उस तुसके जहांगीर ही लिखता है, उसका पोतरा शहजादा दारा शिको जरा इंडिया का क्राउन प्रिंस है, उस सकीना तो लौलिया नवी किताब उसने तकरीबन 150-200 सफ़े की जी सिर्फ साईं जी पर लिखी, उस लिखता है कि साईं जी दिल्ली जिस वे गए लाल किले गए थे, आप एक ग्रासी प्लाट के बैठ गए, अंदर नहीं गए। उसे आपने उन्होंने जो किलेदार सन खादम सन उन्होंने कहा कि जहांगीर में जाकर इतलाह कर दो कि मियाँ मीर आया। फिर जहांगीर को पता चलिया कि बार साईं मियाँ मीर जी आए हैं, वो दरश को लिखता है कि बादशाह नंगे पैर उस लमे जिमें असी भज उठे बहर आ गया, हाथ बन के खलो गया, जो ने वेलकम ली आला दुआला लफज बोलने से बोले। साईं जी ने किसी गल का कोई जवाब ना दिता, उनके मन सिर्फ एक गल दस दे कि अर्जुन ने लिया सलूक क्यों किया गया। सात संगत जी जहांगीर इस चीज के उत्ते कसम चुक गया, हलम दे गया कि मैं मेरा आप जी को मारन दे विच कोई हाथ नहीं, हाँ आप जी दी कुछ पॉलिसिया के मैं खिलाफ सड़े वो बाई मंजे थोड़े दसवा हिस्सा जरा दसवां जिन्होंने कहते हैं कि एक निजाम के और निजाम जरा उस तो मैं खायब जरूर सोते, मैं आपकी गिरफ्त भी करना चाहता था, लेकिन मारन का मेरा कोई इरादा नहीं सी, तो मैं इस तो बरी हाँ। आपने उन्होंने 3 बारी पूछा कि तू वाकया बरी है, लिखे जी मैं वाकया बरी। आपने कहा फिर मेरा मुकदमा तेरे तेरे अगे देख, चंदू ने उसके अंजाम को पूछा, बिल्कुल आपके साथ से उसने कह रहे एक हुक्मनामा लिखा कि चंदू ने वजीरे आला शिफ्ट तो बर्खास्त किया जाता, डिसमिस किया जाता, इसको कैद कर दिया जाए
ਇਸ ਉੱਤੇ ਮੁਕੱਦਮਾ ਚਲਾ ਕੇ ਇਸਨੂੰ ਸਜ਼ਾ ਦਿੱਤੀ ਜਾਵੇ ਔਰ ਇਸਦਾ ਘਰ ਬਾਰ ਲੁਟਾ ਦਿੱਤਾ ਜਾਵੇ। ਸਾਈਂ ਜੀ ਨੂੰ ਹੁਕਮਨਾਮਾ ਦਿੱਤਾ, ਸਾਈਂ ਜੀ ਨੇ ਪੜਿਆ, ਸਾਈਂ ਜੀ ਨੇ ਥਰੋ ਕਰ ਦਿੱਤਾ। ਕਹਿੰਦੀ ਇਹਦੇ ਉੱਤੇ ਲਿਖ ਕਿ ਚੰਦੂ ਨੂੰ ਸਾਈਂ ਜੀ ਦੇ ਸਪੁਰਦ ਕੀਤਾ, ਮੀਆਂ ਮੀਰ ਦੇ ਸਪੁਰਦ ਕਰੋ, ਮੈਂ ਚੰਦੂ ਨੂੰ ਗੁਰੂ ਜੀ ਦੇ ਵਾਰਸਾਂ ਦੇ ਸਪੁਰਦ ਕਰਾਂ, ਉਹਨਾਂ ਦੀ ਮਰਜ਼ੀ, ਇਹਨੂੰ ਬਖਸ਼ਦੇ ਨੇ, ਇਹਨੂੰ ਛੱਡ ਦੇਣ ਜਾਂ ਇਹਨੂੰ ਮਾਰ ਦੇਣ। ਪੀਰ ਦਾ ਕਹਿਣਾ ਮੁਰੀਦ ਕਿੱਥੇ ਜਾਵੇ, ਜਿਸਲੇ ਗੁਰੂ ਕਵੇ ਚੇਲਾ ਕਿਵੇਂ ਇਨਕਾਰ ਕਰੇ। ਜਹਾਂਗੀਰ ਨੇ ਫਿਰ ਉਹ ਤਾਰੀਖੀ ਹੁਕਮ ਲਿਖਿਆ ਜਿਸ ਹੁਕਮ ਦੇ ਤਹਿਤ ਸਿੰਘ ਮੁੰਡਿਆਂ ਨੇ 10 ਤੋਂ ਲੈ ਕੇ 14 ਸਾਲ ਦੀ ਉਮਰ ਦੇ ਛੋਟੇ ਬੱਚਿਆਂ ਨੇ ਚੰਦੂ ਨੂੰ ਨੱਕ ਦੇ 'ਚ ਨਕੇਲ ਅਤੇ ਗਲ 'ਚ ਰੱਸੀ ਪਾ ਕੇ ਉਹਨਾਂ ਸੜਕਾਂ ਦੇ ਉੱਤੇ ਜਿੱਥੇ ਉਹ ਹਾਥੀ ਦੇ ਉੱਤੇ ਚੜ੍ਹ ਕੇ ਆਪਣੇ ਪੂਰੇ ਹਟੋ ਬਚੋ ਅਤੇ ਬਾਡੀ ਗਾਰਡ ਦੇ ਨਾਲ ਚੱਲਦਾ ਸੀ, ਉੱਥੇ ਧਰੂ ਧਰੂ ਕੇ ਮਾਰੇ। ਇਸ ਦੀ ਸ਼ਾਹਿਦ ਹੈ, ਮੈਨੂੰ ਦੱਸੋ ਕਿ ਕਿਹੜੀ ਹਕੂਮਤ ਹੈ। ਉਹ ਤਾਂ ਬਾਦਸ਼ਾਹ ਸੀ ਨਾ, ਬਾਦਸ਼ਾਹ ਤਾਂ ਬਾਦਸ਼ਾਹ ਹੁੰਦਾ, ਕੋਈ ਹਕੂਮਤ ਆਪਣਾ ਸਿਪਾਹੀ ਨਹੀਂ ਦਿੰਦੀ, ਉਹਨੂੰ ਸਸਪੈਂਡ ਵੀ ਕਰੇਗੀ, ਉਹਨੂੰ ਸਜ਼ਾ ਵੀ ਦੇਗੀ, ਉਹਨੂੰ ਸਜ਼ਾ ਮੌਤ ਵੀ ਦੇ ਦੇਗੀ, ਲੇਕਿਨ ਸਪੁਰਦ ਨਹੀਂ ਕਰੇਗੀ। ਇਹ ਸੀ ਵੀਰ ਜੀ ਸਾਈਂ ਜੀ ਦਾ ਬਚਕਰਾ, ਇਹ ਸਾਈਂ ਜੀ ਦਾ ਅਖਤਿਆਰ ਕਿ ਉਸ ਲਵੇ ਦੇ ਜਿਹੜੇ ਬਾਦਸ਼ਾਹ ਸਨ ਕੰਬਦੇ ਸਨ। ਸਾਈਂ ਜੀ ਦੀ ਨਾ ਸਿਰਫ ਰੂਹਾਨੀਅਤ ਪਰ ਕੰਬਦੇ ਸਨ, ਸਾਈਂ ਜੀ ਦੇ ਮੁਰੀਦਾਂ ਤੋਂ ਵੀ ਕੰਬਦੇ ਸਨ। ਉਹਨਾਂ ਦੇ ਮੁਰੀਦਾਂ ਦੀ ਲਿਸਟ 'ਚ ਸਾਰੇ ਜਰਨੈਲ ਸਨ। ਤਾਰੀਖ ਸ਼ਾਹਿਦ ਇਸ ਵਾਕੇ ਦੇ ਬਾਅਦ ਬਾਵਜੂਦ ਕਿ ਜਹਾਂਗੀਰ ਨੇ ਆਪਣੀ ਸਫਾਈ 'ਚ ਹਲਫ ਦਿੱਤਾ, ਕਸਮ ਦਿੱਤਾ, ਸਾਈਂ ਜੀ ਦੀ ਹਰ ਤਰ੍ਹਾਂ ਦੀ ਤਸੱਲੀ ਕੀਤੀ, ਪਰ ਸਾਈਂ ਜੀ ਪੂਰੀ ਜ਼ਿੰਦਗੀ ਜਹਾਂਗੀਰ ਨੂੰ ਮਿਲੇ, ਪੂਰੀ ਜ਼ਿੰਦਗੀ ਨਹੀਂ ਮਿਲੇ। ਇੱਕ ਦਫ਼ਾ ਜਹਾਂਗੀਰ ਆਇਆ, ਉਹ ਕੋਈ ਮੁਸਾਫਰ ਤਾਂ ਆ ਨਹੀਂ ਸੀ ਰਿਹਾ, ਜਿਸਲੇ ਬਾਦਸ਼ਾਹ ਤੁਰਦਾ ਹੁੰਦਾ ਸੀ ਸ਼ਹਿਰਾਂ 'ਚ ਮਹੀਨਾ ਮਹੀਨਾ ਪਹਿਲੇ ਖ਼ਬਰ ਹੋ ਜਾਂਦੀ ਕਿ ਫਲਾਣੇ ਦਿਨ ਫਲਾਣੀ ਘੜੀ ਬਾਦਸ਼ਾਹ ਨੇ ਇੱਥੇ ਆਉਣਾ, ਇੰਨੇ ਇੰਨੇ ਹਜ਼ਾਰ ਉਹਦੇ ਨਾਲ ਫੌਜ ਹੁੰਦੀ ਹੈ, ਇੰਨਾ ਉਹਦਾ ਹਰਮ ਹੀ ਐਡਾ ਵੱਡਾ ਹੁੰਦਾ ਸੀ ਕਿ ਇੰਨੀਆਂ ਬੀਬੀਆਂ ਇੰਨੀਆਂ ਸਾਰੀਆਂ। ਸਾਈਂ ਜੀ ਨੂੰ ਪਤਾ ਸੀ ਸਾਈਂ ਜੀ ਅੰਦਰ ਜਾ ਕੇ ਦਸਾਉਣ ਰਹੇ, ਅਤੇ ਦਰਬਾਰ ਨੂੰ ਕਹੇ ਯਾਰ ਅੱਜ ਕੋਈ ਵੀ ਆਵੇ ਨਾ, ਉਹ ਕਹੇ ਕਿ ਭੈਣ ਸ਼ਰਾ। ਖੈਰ ਜਹਾਂਗੀਰ ਆਪਣੇ ਕੈਂਪ 'ਚੋਂ ਨਿਕਲਿਆ ਘੋੜੇ ਦੇ ਉੱਤੇ, ਨਾਲ ਉਹਨੇ ਸਿਰ ਧੋ ਬੱਜੇ ਸਾਈਂ ਜੀ ਦੇ ਦਰਵਾਜ਼ੇ 'ਤੇ ਆਇਆ। ਉੱਥੇ ਜਿਹੜਾ ਦਰਵੇਸ਼ ਬੈਠਾ ਸੀ ਉਹ ਬੈਠਾ ਰਿਹਾ, ਨਾ ਉਹ ਉੱਠਿਆ, ਨਾ ਉਹਨੇ ਹੱਥ ਬੰਨੇ, ਨਾ ਉਹਨੇ ਬਾਦਸ਼ਾਹ ਨੂੰ ਕੋਈ ਸਲਾਮ ਦੁਆ ਕੀਤੀ। ਨਾਲ ਦਿਆਂ ਨੇ ਦੱਸਿਆ ਜੀ ਕਿ ਜਹਾਂਗੀਰ ਬਾਦਸ਼ਾਹ ਹੈ, ਜਾ ਕੇ ਅਤੇ ਸਾਈਂ ਜੀ ਨੂੰ ਇਤਲਾਹ ਕਰ। ਉਹ ਸਿੱਧਾ ਸਾਧਾ ਦਰਵੇਸ਼ ਸੀ, ਕਹਿੰਦਾ ਸਾਈਂ ਜੀ ਨੂੰ ਇਤਲਾਹ ਕਰਨ ਦੀ ਕੋਈ ਜ਼ਰੂਰਤ ਹੈ, ਤੂੰ ਜਾਣ ਜਾਣੀ ਨੇ ਸਭ ਜਾਣਦੇ ਨੇ। ਉਹਨੇ ਕਿਹਾ ਚੰਗਾ ਮੈਂ ਮਿਲਣਾ ਹੈਗਾ, ਉਹਨਾਂ ਨੂੰ ਦੱਸਦੇ ਸੀ ਕਿ ਮੈਂ ਬਾਹਰ ਆਇਆ ਖੋਤਾ, ਨਾ ਨਾ ਉਹਨਾਂ ਦੇ ਸੌਣ ਦਾ ਟਾਈਮ ਹੈ ਅਤੇ ਤੂੰ ਚੱਲ, ਪਿਛਲੇ ਪੈਰ ਜਿਸਦੇ ਉੱਠਣਗੇ ਨਾ ਅਤੇ ਆ ਜਾਵੇ ਤੇਰੀ ਮੁਲਾਕਾਤ ਕਰਾ ਦੇਣਗੇ। ਬਾਦਸ਼ਾਹ ਨੇ ਅੱਜ ਤੱਕ ਇਹੋ ਜਿਹਾ ਕੰਮ ਨਾ ਸੁਣਿਆ ਨਾ ਵੇਖਿਆ, ਉਹਦੇ 'ਤੇ ਥੱਲੇ ਉਹ ਘੋੜਾ ਕਿ ਅਸਮਾਨ ਹੀ ਹਿਲਦਾ ਉਹਨੂੰ ਨਜ਼ਰ ਆਇਆ। ਉਹਨੇ ਕਿਹਾ ਯਾਰ ਮੈਨੂੰ ਇੱਕ ਕਾਗਜ਼ ਦੇ ਅਤੇ ਕਾਗਜ਼ ਉੱਤੇ ਲਿਖ ਦਿੱਤਾ ਕਿ ਦਰੇ ਦਰਵੇਸ਼ਾਂ ਦਰਬਾਨ ਬਾਏ ਨੂੰ ਫਾਰਸੀ ਦੇ 'ਚ, ਕਿ ਦਰਵੇਸ਼ ਦੇ ਦਰ ਉੱਤੇ ਨਾ ਦਰਬਾਨ ਨਹੀਂ ਹੋਣਾ ਚਾਹੀਦਾ, ਜਾਂ ਪਹਿਰੇਦਾਰ ਨਹੀਂ ਹੋਣਾ ਚਾਹੀਦਾ। ਇਹ ਸਕੀਨਾ ਦੁਲੌਲੀਆ ਦੇ ਵਿੱਚ ਲਿਖਿਆ, ਤੁਸੀਂ ਇਸ ਚੀਜ਼ ਦੇ ਤਾਲਬ ਇਲਮ ਹੋ, ਕਿਤਾਬ ਨੂੰ ਮੰਗਵਾ ਲੈਣਾ, ਅਗਰ ਕੋਈ ਲਫ਼ਜ਼ ਵੀ ਗਲਤ ਹੋਵੇ ਤਾਂ ਇਹਦਾ ਮੈਂ ਆ ਕੇ ਸਟੇਜ 'ਤੇ ਬੈਠਾ ਨਾ ਤਾਂ ਮੈਨੂੰ ਬਹੁਤ ਫੜ ਕੇ ਥੱਲੇ ਲਾ ਦੇਣਾ, ਮੈਂ ਜੋ ਗੱਲ ਕਰ ਰਿਹਾ ਪੂਰੀ ਜ਼ਿੰਮੇਵਾਰੀ ਨਾਲ ਕਰ ਰਿਹਾ। ਖੈਰ ਚਲਾ ਗਿਆ ਲਿਖ ਕੇ ਦੇ ਕੇ, ਉਹ ਜੇ ਰਿਟਰਨ ਗਿਆ ਜਾਂ ਸਾਈਂ ਜੀ ਕੋਲ ਦੱਸਿਆ ਜੀ ਬਾਦਸ਼ਾਹ ਆਇਆ ਸੀ, ਐਸ ਕਰਿਆ ਸੀ, ਮੋੜ 'ਚ ਸੀ, ਆ ਜਾਂਦਾ ਲਿਖ ਕੇ ਦੇ ਗਿਆ, ਆ ਵੀ ਲਿਖਿਆ ਉਹਦੇ ਕੰਮ ਕਲਮ ਦੁਆ ਫੜ ਥੱਲੇ ਲਿਖਿਆ ਬਾਏਦ ਹੋਣਾ ਚਾਹੀਦਾ, ਬਾਏਦ ਤਾਂ ਸਗੇ ਦੁਨੀਆਂ ਨਾ ਆਏਦ ਕਿ ਹੋਣਾ ਚਾਹੀਦਾ ਤਾਂ ਕਿ ਦੁਨੀਆਂ ਦਾ ਕੁੱਤਾ ਅੰਦਰ ਨਾ ਵੜੇ। ਇਹ ਸ਼ਾਨ ਅਤੇ ਇਹ ਦਲੇਰੀ, ਇਹ ਜ਼ੁਰਤ, ਇਹ ਬਹਾਦਰੀ ਸੀ ਸਾਈਂ ਅਮੀਰ ਜੀ ਦੀ। ਬਾਕੀ ਗੁਰੂ ਪਰਿਵਾਰ ਨਾਲ ਜੋ ਆਪ ਜੀ ਦਾ ਤਾਲਕ ਸੀ ਉਹ ਉਹਨਾਂ ਬਜ਼ੁਰਗਾਂ ਦੇ ਕਰੀ ਹੈ। ਜਿਸ ਵਕਤ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਹਰਗੋਬਿੰਦ ਜੀ ਮਹਾਰਾਜ ਨੂੰ ਕੀ ਹੋਇਆ, ਅੱਜ ਰਾਜ ਦਰਬਾਰ ਜਾਂ ਦੁਨੀਆਂਦਾਰ ਗੁਰੂਆਂ ਦਾ ਮਾਨ ਸਨਮਾਨ ਨਹੀਂ ਕਰਦੇ, ਜਾਂ ਉਹਨਾਂ ਦਾ ਉਹਨਾਂ ਦੇ ਦੁਸ਼ਮਣ ਹੋਏ ਪਏ ਨੇ, ਜਾਂ ਉਹਨਾਂ ਦੇ ਵੈਰੀ ਹੋਏ ਨੇ, ਇਹਦੇ 'ਚ
ਨਾ ਗੁਰੂਆਂ ਦੀ ਗੁਰਿਆਈ ਨੂੰ ਫਰਕ ਪੈਂਦਾ ਹੈ, ਨਾ ਗੁਰੂਆਂ ਦੀ ਵਡਿਆਈ ਨੂੰ ਫਰਕ ਪੈਂਦਾ ਹੈ, ਨਾ ਉਹਨਾਂ ਦੇ ਮਾਣ ਨੂੰ, ਨਾ ਸਮਾਨ ਨੂੰ, ਨਾ ਇੱਜ਼ਤ ਨੂੰ, ਨਾ ਸਭ ਨੂੰ। ਜਿਹੜੇ ਦਿਲਾਂ ਦੀ ਸਲਤਨਤ ਦੇ ਬਾਦਸ਼ਾਹ ਨੇ ਉਹ ਤੇ ਗੁਰੂਆਂ ਨੂੰ ਆਪਣੇ ਸਿਰਾਂ ਦਾ ਤਾਜ ਸਮਝਦੇ। ਖੈਰ ਸਮੇਂ ਗੁਜ਼ਰਦਾ ਗਿਆ ਇਸੇ ਤਰ੍ਹਾਂ ਹੀ। ਉਸ ਵਕਤ ਗੁਰੂ ਜੀ 2400 ਬਾਡੀਗਾਰਡਾਂ ਦਾ ਜੱਥਾ ਆਪਣੇ ਨਾਲ ਰੱਖਦੇ ਸੀ। ਜਦੋਂ ਇਹ ਗਵਾਲੀਆ ਤੋਂ ਆਏ ਸਨ ਅਤੇ ਉਹਦੇ ਬਾਅਦ ਸਾਹਿਬ ਦੇ ਵਿੱਚ ਜਾਣ ਲੱਗਾ ਸੀ, ਅਤੇ ਇੱਥੇ ਲਾਹੌਰ ਵਿੱਚ ਸਾਹਿਬ ਦੇ ਘਰ ਹੀ ਬਾਡੀਗਾਰਡਾਂ ਦਾ ਜੱਥਾ ਤਰਤੀਬ ਦਿੱਤਾ ਗਿਆ ਸੀ। ਇਹ ਹਮੇਸ਼ਾ ਗੁਰੂ ਜੀ ਦੇ ਨਾਲ ਰਹਿਣਾ 2400 ਦੇ ਉੱਤੇ ਮੁਸ਼ਕਿਲ ਸੀ। ਬਾਅਦ ਉੱਥੋਂ ਦੇ ਨਾਲ ਵਾਧਾ ਘੱਟਦਾ ਰਿਹਾ, ਉਹਨਾਂ ਦੇ ਪਤਾ ਨਹੀਂ। ਆਪ ਜੀ 3 ਦਿਨ ਉੱਥੇ ਰਹੇ ਸਾਈਂ ਜੀ ਦੇ ਜਨਾਜ਼ ਦੇ ਨਾਲ, 7-7 ਮੀਲ ਪੈਦਲ ਆਪ ਜੀ ਗਏ। 3 ਦਿਨ ਪੂਰੀ ਸੰਗਤ ਦਾ ਗੁਰੂ ਜੀ ਨੇ ਖਾਣਾ ਦਿੱਤਾ। ਪੰਜਾਬ 'ਚ ਇਹੋ ਹੀ ਰਸਮ ਹੈਗੀ ਸੀ ਕਿ ਜਦੋਂ ਕੋਈ ਫੌਤ ਹੁੰਦਾ ਸੀ ਉਹਦਾ ਇੰਤਹਾਈ ਕਰੀਬੀ ਅਸੀਰ ਜਿਹੜਾ ਸੀ, ਭਰਾ ਹੁੰਦਾ ਸੀ ਜਾਂ ਤਾਏ ਚਾਚੇ, ਜੋ ਵੀ ਹੈ ਰੋਟੀ ਜਿਹੜੀ ਪੰਜਾਬ ਦੀ ਭਾਜੀ ਚੱਲਦੀ ਸੀ, ਉਹ ਜਿਹੜਾ ਇੰਤਹਾ ਦਾ ਕਰੀਬੀ ਅਸੀਰ ਹੁੰਦਾ ਸੀ ਉਹ ਵੀ ਕਰਦਾ ਸੀ। ਸਾਈਂ ਜੀ ਦੀ ਰੋਟੀ 6ਵੇਂ ਪਾਤਸ਼ਾਹ ਨੇ ਕੀਤੀ ਔਰ 3 ਦਿਨ ਹਰਪਾਲ ਜੀ ਨੇ ਮੇਰੀ ਚਾਬੀ ਔਫ ਕਰਤੀ ਹੈ ਕਿ ਬਸ ਕਰ, ਹੁਣ ਚੱਲਦਾ ਚੱਲਦਾ ਕੰਮ ਰੁਕ ਗਿਆ ਜੀ, ਅਤੇ ਹੁਣ ਫਿਰ ਕਦੇ ਜ਼ਿੰਦਗੀ ਰਹੀ ਅਤੇ ਫਿਰ ਮੈਂ ਤੁਹਾਨੂੰ ਆਪਣੇ ਤੁਹਾਡੇ ਰਿਸ਼ਤਿਆਂ ਦੇ ਮਜ਼ੀਦ ਵੀ ਪੰਨੇ ਜਿਹੜੇ ਮੈਂ ਸੁਣਾਵਾਂਗਾ। ਮੈਂ ਉਹ ਆਪ ਜੀ ਨੂੰ ਸੁਣਾਉਣਾ, ਅਗਰ ਕੋਈ ਗਲਤੀ ਹੋਏਗੀ ਤਾਂ ਸ਼ਾਇਦ ਭਾਈ ਜੀ ਬੈਠੇ ਨੇ ਮੈਨੂੰ ਦੱਸ ਦੇਣਗੇ, ਉਹਦੇ ਜੀ ਗਲਤੀ ਮੈਂ ਫਿਰ ਉਹ ਨਫ਼ਰਤ ਬਦਲ ਕੇ ਉਸ ਤਰ੍ਹਾਂ ਸੁਣਾ ਦੇ। ਕਦਰ ਫੁੱਲਾਂ ਦਾ ਬੁਲਬੁਲ ਜਾਣੇ, ਕਦਰ ਫੁੱਲਾਂ ਦਾ ਬੁਲਬੁਲ ਜਾਣੇ ਉੱਚੇ ਦਿਮਾਗਾਂ ਵਾਲੀ, ਇਸੇ ਤਰ੍ਹਾਂ ਮੈਂ ਜੀ ਕਦਰ ਫੁੱਲਾਂ ਦਾ ਗਿੱਧ ਕੀ ਜਾਂਦੇ ਮੁਰਦੇ ਖਾਣ। ਭੈਣ ਜੀ ਥੋੜ੍ਹਾ ਜਿਹਾ ਟਾਈਮ ਹੋ ਜਾਓ, ਤੁਸੀਂ ਸਾਰੀ ਦਿਹਾੜੀ ਬੈਠੇ ਰਹੇ ਹੋ, ਮੈਂ ਸਮਝਣਾ ਤੁਸੀਂ ਕਹਿੰਦੇ ਸਾਰੇ ਸੰਗਤ ਦੀ ਹੋਰ ਗਏ। ਭੈਣ ਜੀ ਮੈਂ ਗੱਲ ਇਹ ਕਰ ਰਿਹਾ ਸਾਂ ਕਿ ਕਦਰ ਫੁੱਲਾਂ ਦਾ ਬੁੱਲ ਬੁੱਲ ਜਾ, ਸਾਹਿਬ ਸ੍ਰੀ ਹਰਗੋਬਿੰਦ ਜੀ ਮਹਾਰਾਜ ਦੇ ਵਾਲ ਦਾ ਅਗਰ ਕਦਰ ਕੀਤਾ ਹੈ ਕਿ ਉਹ ਬੁੱਧ ਸ਼ਾਹ ਦੇ ਸ੍ਰੀ ਗੋਬਿੰਦ ਸਾਹਿਬ ਜੀ ਦੇ ਵਾਲ ਦੇ ਅਗਰ ਕਦਰ ਕੀਤੀ ਹੈ ਤਾਂ ਪੀਰ ਬੁੱਧੂ ਸ਼ਾਹ ਨੇ, ਜਿਸ ਵਕਤ ਜੰਗ ਦੇ ਵਿੱਚ ਆਪਣੇ ਦੋਵੇਂ ਜਵਾਈ ਦੋਵੇਂ ਪੁੱਤਰ 500 ਮਰੀਦ ਸ਼ਹੀਦ ਕਰਾ ਆਇਆ, ਆ ਕੇ ਸ਼ਾਮ ਦਾ ਟਾਈਮ ਨੇ ਸਾਰੇ ਖਲੋਤੇ ਨੇ ਜਿਹੜੇ ਜਿਹੜੇ ਉਸ ਜੰਗ 'ਚ ਜਿੰਨਾ ਹਿੱਸਾ ਲਿਆ ਸੀ। ਦਸਮ ਪਾਤਸ਼ਾਹ ਬਾਹਰ ਆਏ ਨੇ ਨਾਲ ਇੱਕ ਆਪ ਜੀ ਦਾ ਭਗਤ ਅਤੇ ਸਰਦਾਰ ਰਹੇ, ਉਹਨੇ ਇੱਕ ਥਾਲ ਚੁੱਕਿਆ ਜਿਹਨੇ ਥੈਲੀਆਂ ਨੇ ਕਿਸੇ ਨੂੰ 5, 7, 10, 12 ਜਿਵੇਂ ਜਿਵੇਂ ਜਿਸਦੀ ਖਿਦਮਤ ਸੀ ਉਸ ਨਾਲ ਨਵਾਜ਼ਦੇ ਜਾ ਰਹੇ ਨੇ। ਇਸ ਲਈ ਅਖੀਰ 'ਤੇ ਪੀਰ ਬੁੱਧੂ ਸ਼ਾਹ ਦੇ ਸਾਹਮਣੇ ਆਏ ਅਤੇ ਆਪ ਜੀ ਸਿਰ ਨੀਵਾਂ ਕਰਕੇ ਅਤੇ ਪੁੱਠੇ ਪੈਰੀ ਵਾਪਸ ਹੋ ਗਏ। ਬਾਅਦ ਉੱਥੇ ਵੱਡੇ ਬੁੱਧੀਮਾਨ ਵੀ ਖੜ੍ਹੇ ਹੁੰਦੇ, ਉਹਨਾਂ ਸਮਝਿਆ ਸ਼ਾਇਦ ਯਾਰ ਗੁਰੂ ਜੀ ਨੂੰ ਪਤਾ ਨਹੀਂ ਹੈਗਾ ਕਿ ਅੱਜ ਪੀਰ ਬੁੱਧੂ ਸ਼ਾਹ ਨੇ ਅੱਜ ਕੀ ਕੰਮ ਕੀਤਾ ਹੈ, ਜਾਂ ਉਹਨਾਂ ਨੇ ਵੇਖਿਆ ਨਹੀਂ ਬੁੱਧੂ ਸ਼ਾਹ ਗੁਰੂ ਨੂੰ, ਇਸ ਕਰਕੇ ਉਹਨਾਂ ਨੇ ਯਾਦ ਕਰਾਤਾ ਗੁਰੂ ਜੀ ਇਹਨਾਂ ਨੇ ਤਾਂ ਬਹੁਤ ਕੁਛ ਕੀਤਾ, ਇਹਨਾਂ ਵੀ ਕੋਈ ਦਿਓ। ਉਹਨਾਂ ਨੇ ਕਿਹਾ ਨਹੀਂ, ਬੁੱਧੂ ਸ਼ਾਹ ਨੂੰ ਦੇਣ ਲਾਇਕ ਮੇਰੇ ਕੋਲ ਕੁਛ ਨਹੀਂ। ਬੁੱਧੂ ਸ਼ਾਹ ਨੇ ਕਿਹਾ ਨਾ ਸਤਿਗੁਰੂ ਪਾਤਸ਼ਾਹ ਇਹਨਾਂ ਕੋਲ ਸਾਡੇ ਕੋਲ ਬਹੁਤ ਕੁਛ। ਆਪ ਜੀ ਨੇ ਫਿਰ ਮੈਂ ਚੰਗਾ ਤੂੰ ਫਿਰ ਮੰਗ ਲੈ, ਜੋ ਵੀ ਮੰਗਣਾ ਤੈਨੂੰ ਮਿਲੇਗਾ। ਮੈਂ ਕਿਹਾ ਸਤਿਗੁਰੂ ਪਾਤਸ਼ਾਹ ਜਿਸ ਕੰਘੇ ਨਾਲ ਆਪ ਨੇ ਅੱਜ ਸੁਬਾਹ ਆਪਣੇ ਕੇਸੂ ਸੁਭਾ ਰਹੇ ਸਨ, ਉਹਦੇ 'ਚ ਇੱਕ ਫਟਕ ਲੱਗੀ ਅਤੇ ਇੱਕ ਵਾਲ ਲੱਗਾ।
hoje e dil budu shan de guru ji de itwal de ek asar paye te khalsa toda phala hove tuhanu guru ji ne wal ditte pura shuroop ditta tusi aide karma layi komo palyo paise ja ke nai nu de jao wal de dekho e jara khalsa hai na ये दसम पातशाह का स्वरूप है दसम पातशाह का रूप है उसका मान है उसकी शान है उसका फखर है उसका गरूर है खालसा जो ना खालसे के बीच दसम पातशाह खुद बसता है खुदा का नाम लो खालसा ना मारो साड़ी भी दसां दे पातशाह ना लियो जे खालसा मुकारता तो मैं किनू आके नुक्ते सुनाया करा ਅਸੀਂ ਕਿਤੇ ਨਾ ਲਾ ਕੇ ਆਪਣੀਆਂ ਸਾਂਝਾਂ ਗਿਣਾਇਆ ਕਰਾਂਗੇ ਤੇ ਦੇਖੋ ਜਿਨ੍ਹਾਂ ਨੇ ਆਪਣੇ ਬੇਟੇ ਸ਼ਹੀਦ ਕਰਾ ਕੇ ਜਿਸਲੇ ਘਰ ਆਏ ਮਾਤਾ ਨੇ ਪੁੱਛਿਆ ਕਿ ਸਾਹਿਬਜ਼ਾਦੇ ਕਿੱਥੇ ਨੇ ਉਹਨੇ ਕਿਹਾ ਕਿ ਮੈਂ ਚਾਰੇ ਹਜ਼ਾਰਾਂ ਦੇ ਵਾਸਤੇ ਬਾਹਰ ਆਇਆ ਬੇਟਿਆਂ ਤੋਂ ਚੰਗਾ ਤੁਹਾਨੂੰ ਸਮਝਿਆ ਵੱਧ ਤੁਹਾਨੂੰ ਸਮਝਿਆ ਤੇ ਤੁਸੀਂ ਉਸਦੀ ਇੱਕੋ ਹੀ ਇੱਛਾ ਜਿਹੜੀ ਉਹਨੇ ਆਖਰੀ ਵਕਤ ਤੇ ਬਣਾਈ ਉਹਨੂੰ ਤੇ ਪੂਰਾ ਰੱਖੋ ਯਾਰ ਉਹਨੂੰ ਕਤਲ ਨਾ ਕਰਾਓ ਫਿਰ ਕਦੇ ਮਿਲੇ ਬਿਲਕੁਲ ਵੀ ਗੱਲਾਂ ਕਰਾਂਗੇ ਕਾਟਾ ਤੁਹਾਡੇ 'ਚ ਬਹੁਤ ਪਾਇਆ ਬਹੁਤ ਜਿਹੜਾ ਜਾਂ ਸੱਪ ਕਰਦੇ ਆ ਜੀ ਜਾਂ ਸਿਰ ਕਰਦੇ ਹੋਰ ਕੋਈ ਨਹੀਂ ਕਰਦਾ ਤੁਹਾਡੇ ਜਦੋਂ ਕੋਈ ਬੀਬੀ ਕਰੋ ਤਾਂ ਕੀ ਹੁੰਦੀ ਹੈ ਰਿਸ਼ਤਿਆਂ ਦੇ ਕਰਾਉਂਦੇ ਹੋ ਜੇ ਤੇ ਪੁੱਤਰ ਹੈ ਤਾਂ ਲੱਡੂ ਵੰਡਦੇ ਹੋ ਜੇ ਧੀ ਹੈ ਤਾਂ ਤੁਸੀਂ ਅਬਾਸ਼ਨ ਕਰਾ ਦਿੰਦੇ ਹੋ ਖੁਦਾ ਦੇ ਬੰਦੇ ਹੋ ਪਹਿਲੇ ਲਗਵਾਉਂਗੀ ਸਰਵੇ ਦੇ ਮੁਤਾਬਕ 100 ਸਿੱਖ ਮੁੰਡਿਆਂ ਵਾਸਤੇ 65 ਕੁੜੀਆਂ ਜੇ ਸਿੱਖ ਜਿਸਲੇ ਤੁਸੀਂ ਮੁਸਲਮਾਨ ਕੁੜੀਆਂ ਲਿਆਓਗੇ ਜਾਂ ਹੋਰ ਕੁੜੀਆਂ ਲਿਆਓਗੇ ਫਿਰ ਅੱਧਾ ਤਿੱਤਰ ਅੱਧਾ ਬਟੇਰ ਹੋਏਗਾ ਫਿਰ ਇਹ ਜਿਹੜੇ ਹੈਗੇ ਨਾ ਸ਼ਰਧਾਵਾਨ ਬੀਬੀਆਂ ਇਹ ਨਹੀਂ ਹੋਣੀਆਂ ਇੱਥੇ ਤੁਸੀਂ ਦੇਖੋ ਛੋਟਾ ਜਿਹਾ ਇੱਕ ਬਾਂਗਲੂ ਬੀਬੀ ਨੇ ਫੜਿਆ ਕਹਿੰਦੀ ਕੌਣ ਨਾ ਆਪਣਾ ਪੁੱਛਿਆ ਚੱਲ ਮੱਥਾ ਟੇਕ ਕਦੇ ਕਿਸੇ ਪਿਓ ਨੂੰ ਵੀ ਦੇਖਿਆ ਜੀ ਕਿ ਉਹਨੇ ਨਾਲ ਆਏ ਬੱਚੇ ਨੂੰ ਫੜ ਕੇ ਦੇ ਮੱਥਾ ਟਿਕਾਇਆ ਹੋਵੇ ਉਹ ਮੱਥਾ ਟੇਕਦਾ ਬੱਚੇ ਨੇ ਟੇਕਿਆ ਨਹੀਂ ਉੱਥੇ ਜਾ ਕੇ ਬਹਿ ਰਿਹਾ ਬੀਬੀ ਜਿੰਨੀ ਦੇਰ ਉਹਦਾ ਮੱਥਾ ਟਿਕਾਏਗੀ ਨਹੀਂ ਨਾ ਉਹ ਪਿਆ ਹੱਥ ਪੈਰ ਮਾਰੇਗਾ ਉਹਦਾ ਮੱਥਾ ਟਿਕਾ ਕੇ ਫਿਰ ਉਹ ਹਰ ਕੌਮ ਦੇ ਵਿੱਚ ਸ਼ਰਧਾਲੂ ਸਿਰਫ ਔਰਤ ਹੁੰਦੀ ਜੇ ਔਰਤਾਂ ਦੇ ਸਿਰਾਂ ਦੇ ਉੱਤੇ ਕੌਮਾਂ ਬਣਦੀਆਂ ਜੇ ਕੌਮਾਂ ਚੱਲਦੀਆਂ ਜੇ ਤੁਸੀਂ ਪੰਥ ਦੀ ਰਾਖੀ ਲੱਖ ਅਰਦਾਸਾਂ ਕਰਦੇ ਰਹੋ ਜਿੰਨੀ ਦੇਰ ਤੀਕਰ ਆਪਣੀ ਔਰਤ ਦੀ ਰਾਖੀ ਨਹੀਂ ਨਾ ਕਰੋਗੇ ਤਾਂ ਪੰਥ ਆਪਣੇ ਆਪ ਹੀ ਮੁੱਕ ਜਾਏਗਾ ਤੁਹਾਨੂੰ ਕਿਸੇ ਦੁਸ਼ਮਣ ਦੀ ਜ਼ਰੂਰਤ ਕੋਈ ਨਹੀਂ ਹੈ ਦੇਖੋ ਤੁਹਾਨੂੰ ਇਹ ਜਿਤਨੇ ਵੀ ਗੁਰੂਆਂ ਨੇ ਜੋ ਜੋ ਤੁਹਾਨੂੰ ਵਰਦਾਨ ਦਿੱਤੇ ਨਾ ਉਹ ਅੱਛਾਈ ਨਹੀਂ ਦਿੱਤੇ ਨੇ ਬੁਰਾਈ ਨਹੀਂ ਕੋਈ ਨਹੀਂ ਜੇ ਦਿੱਤੇ ਇੱਕ ਵਰਦਾਨ ਕਹਿੰਦੇ ਨੇ ਉਹ ਇੱਕ ਦੇਵੀ ਨੂੰ ਵੀ ਦਿੱਤਾ ਸੀ ਕਿ ਉਹਦੇ 'ਤੇ ਅੱਗ ਅਸਰ ਨਹੀਂ ਸੀ ਕਰਦੀ ਉਹ ਆਪਣਾ ਉਹ ਅਗੋਲ ਹਾਂ ਉਹ ਆਪਣੇ ਭਤੀਜੇ ਨੂੰ ਝੋੜੇ 'ਚ ਲੈ ਕੇ ਬਹਿਣੀ ਕਿ ਭਤੀਜੇ ਤੋਂ ਉਹਦਾ ਕੋਲਾ ਚੱਲਦਾ ਸੀ ਅਤੇ ਉਹ ਅੱਗ 'ਚ ਸੜ ਗਈ ਭਤੀਜਾ ਫਿਰ ਨਿਕਲ ਆਇਆ ਉਹ ਦੋਸਤੋਂ ਕਦੇ ਦੂਜੇ ਜਿਹੜੇ ਦੇਵਤਾ ਸਨ ਉਹਨਾਂ ਨੇ ਉਸ ਦੇਵਤਾ ਨੂੰ ਪੁੱਛਿਆ ਕਿ ਤੁਸੀਂ ਉਹਨੂੰ ਵਰਦਾਨ ਦਿੱਤਾ ਸੀ ਕਿ ਤੈਨੂੰ ਅੱਗ ਅਸਰ ਨਹੀਂ ਕਰੇਗੀ ਉਹ ਸੜੀ ਪੀ ਜੇ ਉਹਨਾਂ ਕਿਹਾ ਮੈਂ ਵਰਦਾਨ ਦਿੱਤਾ ਸੀ ਅੱਗ ਤੋਂ ਬਚਾਉਣ ਵਾਸਤੇ ਸਾੜਨ ਵਾਸਤੇ ਨਹੀਂ ਸੀ ਦਿੱਤਾ ਤੇ ਤੁਹਾਡੇ ਦੇ ਉੱਤੇ ਅਗਰ ਗੁਰੂਆਂ ਦਾ ਹੱਥ ਹੈ ਤਾਂ ਓਨੀ ਦੇਰ ਹੈ ਜਿੰਨੀ ਦੇਰ ਤੁਸੀਂ ਚੰਗੇ ਅਮਲ ਕਰਦੇ ਹੋ ਜਿਸ ਦਿਨ ਤੁਸੀਂ ਬੁਰੇ ਅਮਲ ਅਪਣਾ ਲਏ ਜਾਂ ਇਸ ਕੰਮ ਤੋਂ ਬਾਅਦ ਨਾ ਆਏ ਪੰਥ ਦੀ ਫਿਰ ਅੱਲਾ ਹੀ ਆਫਤ ਜੀ ਤੇ ਆਓ ਸਰਕਾਰ ਦੇ ਜਾਵੀਏ ਅਤੇ ਉਹ ਇਤਿਹਾਸਕ ਚੀਜ਼ਾਂ ਉਹਨਾਂ ਨੂੰ ਬੜੀ ਸ਼ਰਧਾ ਦੇ ਨਾਲ ਮੱਥਾ ਟੇਕ ਹੋ ਜੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ